जस टीवी देख रहे हो तुसी, मैं केपी सिंह तुहाड़ा स्वागत करता। बेअदबी की जांच कौन करे, कदों करे ते इंसाफ कदों मिले, ये सवाल पंजाब की सियासत दे विच, पंजाब दी सत्ता दे विच अक्सर सुने जाते हैं। हुण जिमनी चोणां फिर आ गईआं ने ते बेअदबी का रौला फिर पै गया हैगा कि बेअदबी की जांच कौन करे। शायद इस चोणां नाल इन्हां नूं ना जोड़िया जाता, पर जो चोणां आउंदियां हैगियां इह मसला होर पक जाता, बयानबाजियां हुंदियां, पर इन्हां बयानबाजियां तों पासे कोर्ट दे विच सुनवाई चल रही है। CBI ने नवीं जांच टीम है जी वो दे दिती है, कोर्ट में वक्त मंगिया कि नवें सिरे तो जांच करनी है, सानू वक्त चाहिए है, अगली सुनवाई की तरीक है जी तय हो चुकी है। पर इस सब दे विचाले सियासी बयानबाजियां हो रही है, तो कैप्टन अमरिंदर सिंह कह रहे हैं कि मैंने CBI से भरोसा नहीं, असी सवाल पूछांगे कि बेअदबी की अधूरी जांच है, 2.5 साल कैप्टन साहब तुहाडे भी हो के भरोसा करिए किस ते। बेअदबी जांच अज बहस क्यों कर रहे हैं, टू द पॉइंट वे तुहानू पॉइंट टू पॉइंट दस दिए। बरगाड़ी बेअदबी मामले से पंजाब की सियासत में मुड़ सियासी घमसान है, सूबे के मुख्यमंत्री कैप्टन अमरिंदर सिंह के बयान ने सियासत पा दी है। बादलों को क्लीन चिट के मामले से पहला घेरे कैप्टन अमरिंदर सिंह ने, हुण हरसिमरत कौर बादल को घेर लिया, केंद्र से केस सूबे को सौंपन का दबाव बनावे हरसिमरत कौर बादल, नहीं तो अस्तीफा दे दे कैप्टन अमरिंदर सिंह ने। हरसिमरत कौर बादल का भी अस्तीफा मांग लिया। CBI जांच से भरोसा नहीं, पहला भी कहा, हूँ फिर कह रहे हैं, हर पद्धर से जारी रहेगा विरोध, कैप्टन अमरिंदर सिंह कह रहे हैं। क्लोजर रिपोर्ट सौंपन वाली CBI ने जांच टीम बल दी है, DSP अनिल यादव को कमान सौंप दी गई है। CBI ने नवे सिरे तो जांच कर ली, मोहाली अदालतों वक्त मंगिया, अगली तरीक पै चुकी है। सूबा सरकार के नाल नाल जो पटीशनर हैगे है उन्होंने भी पंजाब पुलिस की SIT की जांच की मांग दोहराई हैगी है अदालत के। बड़ा सवाल इको पूछा जाएगा इस डिबेट के, सवाल यह पूछा जाएगा बेअदबी जांच के नाते पंजाब की आवाम को कौन भंबल भूसे पा रहा है, इस सवाल से बहस होगी। पैनल साडा मौजूद हैगा, उन्होंने तुहाडा तारुफ करा रहा सतिंदर सिंह बैंस, सीनियर पत्रकार ने, लंबा तजर्बा बैंस साहब का, बैंस थोड़ा बहुत स्वागत है। शशिकांत साबका DGP जेलां, शशिकांत हरां नूं इस करके सद्या क्योंकि शशिकांत जी पंजाब पुलिस का तजर्बा तो इन्हां कोल है ही है, तो एक जिहड़ा लोक कमिशन बनिया सीगा उन्दे भी यह साथी रहे हैगे, उन्दे भी नाले रहे हैगे जिहड़े बरगाड़ी बेअदबी मामले में उत्थे गए सीगे। शशिकांत तुहाडा बहुत स्वागत है। भुपिंदर सिंह गोरा बहुत जाने पछाने नाम है, जदों भी राम रहीम की बलात्कारी राम रहीम की गल हुंदी उदों भुपिंदर सिंह गोरा का जिक्र हुंदा, तो इस केस के विच ही भुपिंदर सिंह गोरा पटीशनर बने ने कि राम रहीम से मामला क्यों नहीं दर्ज हुंदा गा। भुपिंदर सिंह गोरा तुहाडा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब तुहाडी डिबेट औखी हो सकती है क्योंकि पिछली तुहाडी सरकार ते ही सारे इल्जाम आउंदे आ ते तुहाडे ते ही सियासत सारी घूमती है क्योंकि कांग्रेस इस डिबेट में आ नहीं रही, तो धारनी साहब सवाल सारे तुहाडे कोल घूम के आ जाएंगे। धारनी साहब तुहाडा बहुत स्वागत है। बूटा सिंह विराकी पंजाब एकता पार्टी के बुला रहे हैं, बूटा सिंह विराकी खुद वकील भी ने, तो वकील को समझ होंगी है कि कोर्ट में केस किमें जाता है तो उत्थे लड़ाई किमें लड़ी जाती है तो सियासी लड़ाई होंगी किमें है, दोनों पक्षों को समझने की कोशिश करेंगे। बूटा सिंह विराकी तुहाडा बहुत स्वागत है। सब तो पहला सवाल अमर सिंह धारनी तुहानू करना चाहूँगा, धारनी साहब कैप्टन साहब कहते हैं हरसिमरत कौर बादल केंद्र से दबाव पावे नहीं तो अस्तीफा दे दे। देखो कैप्टन साहब पंजाब के मुख्यमंत्री हैगे हैं, उन्होंने जेड़ा उन्होंने पिछले टाइम के सारी भबल भूसे दे विच पा के रखी है सारी की सारी खेड। देखो मैंबर पार्लीमेंट की इलेक्शन तो बाद एक भी एक स्टेटमेंट तुसी अपने चैनल ते जा के धारनी साहब तुसी भंबल भूसे च पाओगे, दर्शकों नूं भंबल भूसे पाओगे, मैनूं सीधा जवाब दो तुसी CBI तो जांच वापस लैण दे हक विच हो जां नहीं। असीं तां कहिंदे आ जांच कराओ CBI तो कराओ। नहीं धारनी साहब, धारनी साहब सवाल नूं गोल मोल ना करो, जे जवाब नहीं देना ना दो। धारनी साहब नहीं बिल्कुल नहीं नहीं, धारनी साहब जवाब दो, जे तुहानूं सवाल पसंद नहीं गया मैं सवाल अगे कर लैणा किसे होर नूं। मैं दस्सदा मैनूं इस सवाल दा जवाब दो, CBI तो जांच वापस लैण दे हक विच आया अकाली दल जां नहीं। तुसीं मेरे तो क्वेश्चन जिहड़ा मैनूं फोर्स करके मेरे तो आंसर मैं फोर्स नहीं कर रिहा, मैं तुहानूं जवाब ये दे रिहा है कि असी चाहुंदे आ कि जांच निरपक्ष होनी चाहीदी है। धारनी साहब तुसीं सवाल दा जवाब क्यों नहीं दे रहे, धारनी साहब तुसीं वक्त जाया कर रहे हो, दसो वक्त पहला भी बहुत जाया हो चुका है, दसो तुसीं इस सवाल दा जवाब दे सकते हो CBI तो जांच वापस लैण दे हक विच है अकाली दल जां नहीं। नहीं नहीं सानूं क्यों तुसीं पुछ रहे हैगे ना, जिहड़ी सरकार जिहड़ी हैगी आ CBI तो जांच करवाउण दे जां ना करवाउण दे पक्ष दे विच हैगी आ, असीं तां तुहाडा जवाब की है, तुहाडा जवाब की है, साडा जवाब इह हैगा कि निरपक्ष जांच होनी चाहिए है, चाहे सिट करे चाहे CBI करे, सानू कोई इतराज नहीं है। निरपक्ष जांच करो, जो भी CBI निरपक्ष जांच करो या SIT निरपक्ष जांच करो, दो असी तो कहने कोई करे करे। जिन्हां ने जांच करवानी हैगी आ ओह करवाउण, जिदों करवानी है करवाउण, असीं कहिंदे आ जे असीं दोषी हैगे साडे ते परचे दर्ज करे जाण। CBI जांच वाले सवाल ते भज्जे कोई पए
सियासत उपर उठ के जवाब दियो मैनू। बिल्कुल, मैं सियासत तो फैक्चुअल मैं आंसर यही है भी ये आप कितने ना कितने सवालों के घेरे में आ जाते हैं डायरैक्टली चाहे नहीं भी ये अक्यूज्ड पर कितने ना कितने इन्हों का जो किरदार रहा लीडरशिप का चाहे वह वक् वक् कमिश्नर नू सपोर्ट ना करना चाहे कमिश्न की रिपोर्ट ना लेना चाहे इनकुआरी लई पेश ना होना स्टेटमेंटा ना रिकॉर्ड होनी कितने ना कितने जिवें पंजाबी की कहावत है ना भी दाल दे विच काला कितने ना कितने हैगा तां करके इन्हां नू पता ही नहीं गा ये आप ही घबराए फिरदे आ। वैसे धारनी साहब नू बड़ा इत्थे स्पष्ट कह देना चाहीदा सी जिवें इन्हां दी पार्टी ने स्टैंड लिया वा किसी सिटिंग जज नू मोनीटर करके वह जांच कर लवे पर धारनी साहब वो भी लगता डरदे ने भी पता नहीं इन्हां नू लग रहा भी सिट हुण निरपक्ष जांच होवे निरपक्ष दे पैरामीटर्स की ने जिहड़ी जांच होऊगी इन्हां ने कहना नहीं निरपक्ष। ਉਧਰ ਸਿੰਘ ਗੋਰਾ ਤੁਸੀਂ ਪਟੀਸ਼ਨਰ ਕਿਹੜੇ ਮਾਮਲੇ 'ਚੋਂ ਤੇ ਤੁਸੀਂ ਚੋਣਨੇ ਕਿਉਂ? ਦੇਖੋ ਜੀ ਮੈਂ ਅੱਜ ਤੋਂ ਨਹੀਂ ਬੜੇ ਸਾਲ ਹੋ ਚੁੱਕੇ ਆ ਸਰਕਾਰਾਂ ਅਕਾਲੀ ਦਲ ਸਰਕਾਰ ਵੀ ਲੰਘ ਗਈ ਕਾਂਗਰਸ ਦੀ ਵੀ ਉਦੋਂ ਵੱਧ ਲੰਘ ਗਈ 2015 ਦੇ ਵਿੱਚ ਜਾ ਕੇ ਬੇਅਦਬੀ ਕਰਦੇ ਆ ਗੁਰੂ ਗ੍ਰੰਥ ਸਾਹਿਬ ਦੀ ਪੋਸਟਰ ਲਾ ਰਿਹਾ ਡੇਰਾ ਲਾ ਰਿਹਾ ਡੇਰੇ ਦਾ ਮੁਖੀ ਹੈੱਡ ਰਾਮ ਰਹੀਮ ਹੈ ਅੱਜ ਤੱਕ ਇੱਕ ਵਾਰੀ ਉਹਦੀ ਪੁੱਛਤਾਸ ਨਹੀਂ ਹੋਈ ਕੋਈ ਡੇਰੇ ਦਾ ਜਿਹੜਾ ਸੀਗਾ ਉਹ ਜਿਹੜੇ ਬੰਦਿਆਂ 'ਤੇ ਕਾਰਵਾਈ ਕੀਤੀ ਸੀ ਉਹਨਾਂ ਤੋਂ ਕੋਈ ਪੁੱਛਤਾਸ ਨਹੀਂ ਹੋਈ ਹਾਲਾਂਕਿ ਇਹਨਾਂ ਦੀ ਜੇਲ੍ਹ ਦੇ ਵਿੱਚ ਵੀ ਸੀਗੇ ਪਰ ਮੈਂ ਨਾ ਵੀ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸੀਂ ਕਹਿੰਦੇ ਵੀ ਹੋਣਾ ਚਾਹੀਦਾ ਹੈ ਡੇਰਾ ਮੁਖੀ ਨੂੰ ਸੱਦ ਕੇ ਅਸੀਂ ਉਹਦੇ ਪਟੀਸ਼ਨ ਲਾਸਟ 'ਤੇ ਆ ਕੇ ਕਰਨੀ ਪਈ ਸਾਨੂੰ ਜਦੋਂ ਕੋਈ ਸਰਕਾਰਾਂ ਨੇ ਸਾਨੂੰ ਕਿਸੇ ਨੇ ਰਾਹ ਨਹੀਂ ਦਿੱਤਾ ਕਿਸੇ ਨੇ ਗੁਰਮੀਤ ਰਾਮ ਉਹਨਾਂ ਨੂੰ ਪੁੱਛਿਆ ਨਹੀਂ ਜਦੋਂ ਉਹਨਾਂ ਨੇ ਪੋਸਟਰ ਹੀ ਲਾਤੇ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਜਦੋਂ ਉਹਨਾਂ ਨੇ ਪੋਸਟਰ ਲਾਤੇ ਉਹਨਾਂ ਨੇ ਮੰਨ ਲਿਆ ਵੀ ਅਸੀਂ ਜੀ ਬੇਅਦਬੀ ਕਰ ਰਹੇ ਹਾਂ ਸਾਡੀ ਇਹ ਫਿਲਮ ਨਹੀਂ ਚੱਲਣ ਦਿੰਦੇ ਅਸੀਂ ਇਹਨਾਂ ਦੀ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਕਰ ਰਹੇ ਹਾਂ ਸਿੱਖਾਂ ਦੀਆਂ ਜਿਹੜੀਆਂ ਭਾਵਨਾ ਉਹਨਾਂ ਨੂੰ ਠੇਸ ਪਹੁੰਚੀ ਹੈ ਇੱਥੇ ਵੀ ਬੈਠੇ ਆ ਐਨ ਆਰ ਆਈ ਵੀ ਬੈਠੇ ਆ ਸਭ ਦੀਆਂ ਮਨਾਂ ਨੂੰ ਠੇਸ ਪਹੁੰਚੀ ਹੈ ਸਭ ਤੋਂ ਜਿਹੜੀ ਸਭ ਸਿਆਸਤਾਂ ਤੋਂ ਪਰੇ ਹੋ ਕੇ ਮੈਂ ਧਾਮੀ ਸਾਹਿਬ ਨੂੰ ਵੀ ਕਹਿਣਾ ਵੀ ਸਿਆਸਤ ਤੋਂ ਪਰੇ ਹੋ ਕੇ ਇਹ ਤੁਹਾਡੀ ਸਰਕਾਰ ਨੂੰ ਚਾਹੀਦਾ ਸੀ ਵੀ ਜੋ ਤੁਹਾਨੂੰ ਪਤਾ ਹੀ ਲੱਗ ਗਿਆ ਸੀ ਪੋਸਟਰ ਲੱਗ ਗਏ ਸੀ ਉਸ ਟਾਈਮ 'ਤੇ ਤੁਸੀਂ ਗੁਰਮੀਤ ਰਾਮ ਰਹੀਮ ਨੂੰ ਕਟਹਿਰੇ ਦੇ ਵਿੱਚ ਖੜਾ ਕਰਨਾ ਸੀ ਉਹਨੂੰ ਲਿਆ ਕੇ ਉਹਦੀ ਪੁੱਛਤਾਸ ਕਰਨੀ ਸੀ ਕਿਉਂ ਨਹੀਂ ਇਨਕੁਆਇਰੀ ਕੀਤੀ ਸਾਰਾ ਕੁਝ ਜਾਣਦੇ ਹੋਏ ਇਹਨਾਂ ਨੇ ਮਤਲਬ ਤੁਸੀਂ ਨਾਲ ਇਹ ਵੀ ਕਹਿ ਰਹੇ ਹੋ ਕਿ ਸੀਬੀਆਈ ਜਾਂਚ 'ਤੇ ਤੁਹਾਨੂੰ ਵੀ ਭਰੋਸਾ ਨਹੀਂ ਐਸਆਈਟੀ ਜਾਂਚ ਕਰੇ ਪੰਜਾਬ ਪੁਲਿਸ ਦੇਖੋ ਮੈਂ ਅੱਜ ਕਹਿ ਰਿਹਾ ਵੀ ਸੀਬੀਆਈ ਕਰਦੀ ਸੀਬੀਆਈ ਨੇ ਅੱਜ ਤੱਕ ਕੁਝ ਨਹੀਂ ਕੀਤਾ ਹੁਣ ਮੈਂ ਨਾ ਵੀ ਪੰਜਾਬ ਸਰਕਾਰ ਕਰਦੇ ਕਰੇ ਤਾਂ ਸਹੀ ਨਾ ਰਾਮ ਰਹੀਮ ਨੂੰ ਲਿਆਉਣਾ ਤੁਹਾਨੂੰ ਸੀਬੀਆਈ ਜੇਲ੍ਹ ਦੇ ਵਿੱਚ ਬੈਠਾ ਸੀਬੀਆਈ ਜਾਂਚ ਤੇ ਭਰੋਸਾ ਹੈ ਜਾਂ ਨਹੀਂ ਪਹਿਲਾਂ ਤਾਂ ਹੋਊਗਾ ਸੀਗਾ ਨਹੀਂ ਨਹੀਂ ਮੈਨੂੰ ਇੱਕ ਸਵਾਲ ਜਵਾਬ ਦਿਓ ਸੀਬੀਆਈ ਜਾਂਚ ਤੇ ਭਰੋਸਾ ਹੈ ਜਾਂ ਨਹੀਂ ਉਹ ਗੱਲ ਸੁਣੋ ਸੀਬੀਆਈ ਨੇ ਅੱਜ ਤੱਕ ਕੁਝ ਕੀਤਾ ਹੀ ਨਹੀਂ ਨਹੀਂ ਉਹ ਰਾਮ ਰਹੀਮ ਨੂੰ ਸੀਬੀਆਈ ਲੈ ਗਈ ਉੱਥੇ ਜੇ ਜੇਲ੍ਹ 'ਚ ਬੈਠਾ ਰਾਮ ਰਹੀਮ ਤਾਂ ਸੀਬੀਆਈ ਦੀ ਵਜ੍ਹਾ ਕਰਕੇ ਬੈਠਾ ਹੈ ਤੇ ਅੱਜ ਤੁਹਾਨੂੰ ਸੀਬੀਆਈ ਤੇ ਭਰੋਸਾ ਨਹੀਂ ਮੇਰੀ ਗੱਲ ਸੁਣੋ ਉਹ ਕੋਰਟ ਨੇ ਉਹਨਾਂ ਨੂੰ ਕਰਾਈ ਹੈ ਜੇ ਕੋਰਟ ਨਾ ਹੁੰਦੀ ਸੀਬੀਆਈ ਕੁਝ ਨਹੀਂ ਕਰਨੀ ਸੀ ਉਹ ਕੋਰਟ ਨੇ ਕਰਾਇਆ ਕੋਰਟ ਨੇ ਜੇ ਸਖਤੀ ਕੀਤੀ ਹੈ ਸਾਰਾ ਕੁਝ ਤਾਂ ਹੋਇਆ ਇਹ ਸਭ ਨੂੰ ਪਤਾ ਹੈ ਸੀਬੀਆਈ ਦੇ ਦੋ ਰੂਪ ਹੈ ਗੋਰਾ ਜੀ ਦੇਖੋ ਮੈਂ ਇਹ ਕਹਿੰਦਾ ਵੀ ਇਹਦੇ ਵਿੱਚ ਕੋਈ ਸ਼ੱਕ ਥੋੜੀ ਹੈ ਜਦੋਂ ਜੇ ਕੋਰਟ ਨਾ ਸਖਤੀ ਦਿੰਦੀ ਸੀਬੀਆਈ ਕਿਉਂ ਕਰਦੀ ਕੁਝ ਨਹੀਂ ਕਰ ਸਕਦੀ ਹਾਂਜੀ ਤੁਸੀਂ ਇਸ ਦਲੀਲ ਨਾਲ ਸਹਿਮਤ ਹੋ ਸੀਬੀਆਈ ਜਾਂਚ ਤੇ ਇਹਨਾਂ ਨੂੰ ਇਸ ਮਾਮਲੇ 'ਚ ਭਰੋਸਾ ਨਹੀਂ ਰਾਮ ਰਹੀਮ ਨੂੰ ਸੀਬੀਆਈ ਨੇ ਟੰਗਿਆ ਰਾਮ ਰਹੀਮ ਦਾ ਜਿਹੜਾ ਸੀ ਉਹਦੇ 'ਚ ਨੈਚੁਰਲੀ ਕੋਰਟ ਵੱਲੋਂ ਪ੍ਰੈਸ਼ਰ ਸੀ ਇਸ ਕਰਕੇ ਹੋਇਆ ਜੇ ਸਿੱਧੀ ਗੱਲ ਆਉਂਦੀ ਹੈਗੀ ਸੀ ਬੀ ਆਈ ਦੇ ਉੱਤੇ ਤਾਂ ਮੈਂ ਸਮਝਣਾ ਹੈਗਾ ਕਿ ਹਾਈ ਕੋਰਟ ਦਾ ਪਹਿਲੇ ਆ ਚੁੱਕਿਆ ਸੁਪਰੀਮ ਕੋਰਟ ਦਾ ਪਹਿਲੇ ਆ ਚੁੱਕਿਆ ਹੈਗਾ ਕਿ ਸੀ ਬੀ ਆਈ ਜਿਸ ਤਰ੍ਹਾਂ ਤੋਤਾ ਹੁੰਦਾ ਹੈਗਾ ਉਸ ਤਰ੍ਹਾਂ ਹੈਗਾ ਔਰ ਚੂੰਕਿ ਸੀ ਬੀ ਆਈ 'ਚ ਪਹਿਲੇ ਮੈਂ ਵੀ ਕੰਮ ਕਰ ਚੁੱਕਿਆ ਹੈਗਾ ਇਸ ਕਰਕੇ ਮੈਨੂੰ ਪਤਾ ਹੈ ਕਿ ਉੱਥੇ ਕਿਸ ਤਰ੍ਹਾਂ ਦੇ ਪ੍ਰੈਸ਼ਰ ਚੱਲਦੇ ਹੈਗੇ ਨੇ ਅਤੇ ਸੀ ਬੀ ਆਈ ਜੋ ਭਵਿੰਦਰ ਸਿੰਘ ਗੋਰਾ ਦਲੀਲ ਦੇ ਰਿਹਾ ਤੁਸੀਂ ਇਤਫਾਕ ਰੱਖਦੇ ਹੋ ਉਸ ਨਾਲ ਹਾਂ ਥੋੜ੍ਹਾ ਬਹੁਤ 100% ਨਹੀਂ ਪਰ ਉਹਦੇ ਨਾਲ ਇਹ ਮੈਂ ਵੀ ਕਹਿਣਾ ਹੈਗਾ ਹੈ ਕਿ ਉਸ ਵੇਲੇ ਅਕਾਲੀ ਸਰਕਾਰ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਕਦੇ ਸੀ ਬੀ ਆਈ ਨੂੰ ਦਿੱਤੀ ਕਦੇ ਸੀ ਬੀ ਆਈ ਦਾ ਜਿਹੜਾ ਇੱਕ ਆ ਗਿਆ ਹੁਣ ਚੁੱਕਿ ਇਲੈਕਸ਼ਨਸ ਆ ਰਹੇ ਹੈਗੇ ਨੇ ਫਿਰ ਮੁੱਦਾ ਬਣ ਕੇ ਫਿਰ ਇਨਕੁਆਇਰੀ ਸ਼ੁਰੂ ਕਰ ਦਿੱਤੀ ਹੈਗੀ ਤਾਂ ਕਿ ਇਹ ਜਿਹੜਾ ਗੋਰਖ ਧੰਦਾ ਹੈਗਾ ਫਿਰ ਚੱਲਦਾ ਜਾਏ ਇਹਦੇ ਕਾਂਗਰਸ ਸਰਕਾਰ ਹੈਗੀ ਇੰਨੇ ਵਾਰੇ ਉਹਨਾਂ ਨੇ ਕੁਛ ਨਹੀਂ ਕੀਤਾ ਜਾ ਕੇ ਉੱਥੇ ਇੰਟਰੋਗੇਸ਼ਨ ਨਹੀਂ ਕੀਤਾ ਬਾਬੇ ਦਾ ਕਦੇ ਅਤੇ ਇਹ ਮੈਨੂੰ ਨਹੀਂ ਜਾਪਦਾ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਕੋਈ ਵੀ ਸਿੰਸੀਅਰਿਟੀ ਉਹਦੇ ਵਿੱਚ ਧੇਲੇ ਦੀ ਵੀ ਹੈਗੀ ਹੈ ਐਵਰੀਬਡੀ ਇਜ਼ ਪਾਸਿੰਗ ਟਾਈਮ ਉਹਦਾ ਪੋਲੀਟੀਕਲ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਟਾਈਮ ਪਾਸ ਕਰਦੇ ਪਏ ਅਸੀਂ ਟਾਈਮ ਪਾਸ ਨਹੀਂ ਕਰਨਾ ਇੱਕ ਛੋਟਾ ਬ੍ਰੇਕ ਲਵਾਂਗੇ ਜਲਦੀ ਵਾਪਸ ਆਵਾਂਗੇ ਸਵਾਲ ਸਾਰੇ ਹੋਣਗੇ ਸਵਾਲ ਉਦੋਂ ਤੱਕ ਹੁੰਦੇ ਰਹਿਣਗੇ ਜਦੋਂ ਤੱਕ ਇਸ ਮਾਮਲੇ ਵਿੱਚ ਕੋਈ ਸਿਰ ਕੋਈ ਜਾਂਚ ਲੱਗਦੀ ਨਹੀਂ ਉਦੋਂ ਤੱਕ ਸਵਾਲ ਹੁੰਦੇ ਰਹਿਣਗੇ ਅਤੇ ਸਵਾਲ ਚੋਣਾਂ ਨਾਲ ਕਿਉਂ ਜੁੜਦੇ ਹੈ ਕਿ ਇਹ ਸਵਾਲ ਵੀ ਬੜਾ ਮਹੱਤਵਪੂਰਨ ਹੈ ਬ੍ਰੇਕ ਤੋਂ ਵਾਪਸ ਆ ਕੇ ਸਤਿੰਦਰ ਸਿੰਘ ਬੈਂਸ ਤੋਂ ਸਮਝਣ ਦੀ ਕੋਸ਼ਿਸ਼ ਕਰੂੰਗਾ ਸਵਾਲ ਕਿਉਂ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਬੇਅਦਬੀ ਦੀ ਜਾਂਚ ਦੇ ਨਾਂ 'ਤੇ ਪੰਜਾਬ ਦੀ ਆਵਾਮ ਨੂੰ ਕੌਣ ਭੰਬਲ ਭੁੱਸੇ 'ਚ ਪਾ ਰਿਹਾ ਸਤਿੰਦਰ ਸਿੰਘ ਬੈਂਸ ਬਹੁਤ ਲੰਬਾ ਸਮਾਂ ਹੋ ਗਿਆ ਤੁਹਾਨੂੰ ਪੱਤਰਕਾਰਤਾ ਕਰਦਿਆਂ ਨੂੰ ਸਤਿੰਦਰ ਸਿੰਘ ਬੈਂਸ ਇਸ ਮੁੱਦੇ ਦੇ ਆਧਾਰ 'ਤੇ ਸਿਰਫ ਵੋਟਾਂ ਮੰਗਣੀਆਂ ਇਸ ਤੋਂ ਅੱਗੇ ਕੁਛ ਨਹੀਂ ਕਰਨਾ ਕਿ ਇਸ ਇਲਜ਼ਾਮ ਨਾਲ ਇਸ ਦਲੀਲ ਨਾਲ ਤੁਸੀਂ ਇਤਫਾਕ ਰੱਖਦੇ ਹੋ ਦੇਖੋ ਇਹ ਬੜਾ ਕਲੀਅਰ ਹੈਗਾ ਹੈ ਕਿ ਜਿਹੜੀ ਸੀ ਬੀ ਆਈ ਦੀ ਜਾਂਚ ਹੈ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਸੀ ਬੀ ਆਈ ਦੇ ਕੋਲ ਹੀ ਰਹੇ ਉਹਦੇ ਵਿੱਚ ਜਿਵੇਂ ਹੁਣ ਐਸ ਆਈ ਟੀ ਸੀ ਬੀ ਆਈ ਨੇ ਤੁਸੀਂ ਦੇਖਣਾ ਨਵੀਂ ਬਣਾਤੀ ਹੈ ਉਹ ਸਿਰਫ ਇੱਕ ਟਾਈਮ ਬਾਏ ਕਰਨ ਵਾਸਤੇ ਆਇਆ ਤਾਂ ਕਿ ਜਿਹੜਾ ਇੱਕ ਆਲਰੇਡੀ ਇੱਕ ਉਹਨਾਂ ਨੇ ਕਲੋਜ਼ ਰਿਪੋਰਟ ਦੇ ਦਿੱਤੀ ਸੀਗੀ ਪਹਿਲਾਂ ਇਹਦੇ ਮਾਮਲੇ ਵਿੱਚ ਪੰਜਾਬ ਗੌਰਮੈਂਟ ਨੇ ਉਹਨੂੰ ਚੈਲੰਜ ਕੀਤਾ ਹੋਇਆ ਹਾਈ ਕੋਰਟ ਦੇ ਵਿੱਚ ਹੁਣ ਉਹਨਾਂ ਨੇ ਨਵੀਂ ਐਸ ਆਈ ਟੀ ਬਣਾਤੀ ਆ ਕਿ ਅਸੀਂ ਦੁਬਾਰਾ ਤੋਂ ਉਹਦੀ ਜਾਂਚ ਕਰਾਂਗੇ ਉਹਦਾ ਟਾਈਮ ਮੰਗ ਲਿਆ ਉਹ ਟਾਈਮ ਹੁਣ ਜਿਹੜਾ ਇਲੈਕਸ਼ਨ ਟੱਪ ਜਾਏਗੀ ਉਸ ਤੋਂ ਬਾਅਦ ਫਿਰ ਉਹੀ ਕੁਛ ਹੋ ਜਾਣਾ
क्योंकि देखो जी एस आई टी है जो हिंदुस्तान टाइम्स के खबर भी लगी है इंटरव्यू लगी है कैप्टन अमरिंदर सिंह की उस उन्होंने कहा कि बादल पहला दोषी नहीं है दूजा उन्होंने कहा कि कोई टाइम फ्रेम जो है एस आई टी का नहीं है इस तो पहला भी जो स्टेटमेंट आदि रही हैं उन्होंने बड़ा क्लीयर है कि जी कैप्टन सरकार आ वो भी इस मामले सीरियस नहीं है कि जी जांच है सीरियस है कौन है फिर बैंस साहब कोई भी नहीं है और किंदे भरोसा करिए मेरा सवाल ही है भरोसा किंदे करिए फिर एक पॉलिटिकल इन्फ्लुएंस हैगा बादलों का जिदे करके ना तो सीबीआई कुछ कुछ कर रही है ना पंजाब सरकार करना चाहती है क्योंकि पंजाब सरकार देखो एक आम इंप्रैशन हैगा कि जी केंद्र की सरकार है वो प्रभाव थले बहुत ज्यादा बहुत सारे फैसले ले जा रहे हैं वो एक कारण हैगा कि कैप्टन अमरिंदर सिंह फैसला नहीं ले पा रहे हालांकि पंजाब असैम्बली जदों ये मता पास होया उदो सारे एमएलए ने मांग की ओपोजिशन के भी और रूलिंग पार्टी के भी कैप्टन साहब हर सिंह को बादल का अस्तीफा मंगते पे है कि कैप्टन साहब तो कोई अस्तीफा मंगे देखो ये सारा है ना दे आर प्लेइंग टू गैलरी ठीक है ये लोगों को मूर्ख बनाने वास्ते इदां दी स्टेटमेंट आंदी है अंदरों जिहड़ी है होर गल है बाहरों होर है हाथी के दंद खाणदे होर दिखाणदे होर वो सिस्टम हैगा सारा ये जिहड़ी अंदरों है अंदरों जिहड़ी कोशिश होई है सरकार की कि किसी तरीके बादलों नूं इह प्रोलोंग किया जाए जिस तरह बादल करप्शन के केस बने सके जो दोबारा सरकार आ गई उस तो बाद सारे बरी हो गए टैक्निकल ग्राउंड के उत्ते ठीक है उस तरह इन्हें प्रोलोंग किया जा रहा है दूजे केस जो कैप्टन अमरिंदर सिंह के खिलाफ से उन्होंने बादलों ने प्रोलोंग किया और देखो क्लोजर रिपोर्टा दी इन्होंने बाद लगता है कि रल मिल के खेलते बिल्कुल गोरा जी वैसे तो मैं पोलीटिकल सवाल लेना नहीं पर लेना बनता क्योंकि पोलीटिकल पार्टियों भी बहुत वास्ता रहा गोरा जी कैप्टन अमरिंदर सिंह हर सिंह को बादल तो अस्तीफा मंगते पे है कि कैप्टन अमरिंदर सिंह भी अस्तीफा दे देना चाहिए इस मुद्दे पर देखो अस्तीफा देन दी ना देन दी इहदे च कोई गल ही नहीं असी तो ये कह रहे हैं हाई कोर्ट के भी पटीशन असी मानजोग हाई कोर्ट से सानू पूरा भरोसा है तो ये सानू जरूर इंसाफ मिलू देखो अगे भी जिहड़ी सीबीआई ने बड़ा लंबा टाइम कढ़ता सी ते हाई कोर्ट ने ही असी जवाब मंगया सी देना कि नहीं देना नहीं नहीं कोई लोड नहीं कैप्टन साहब नूं कदे वास्ते अस्तीफा देना चाहिए मैं तो यह कहना भी हर सिंह को बाद देना चाहिए हरसिमरत बादल जे सीबीआई को इनकुआरी है तो करावे असी तो कहने प्रेशर कर नहीं जे नहीं करवा पाते फिर अस्तीफा देना चाहिए कैप्टन साहब डिमांड कर दे फिर देना चाहिए फिर तो जरूर देना चाहिए देखो पता की है ये ऐ लगता पे गोरा जी विरोधी धिर वाली डिमांड तुसी चकदे पे हो नहीं नहीं विरोधी धिर वाली नहीं मैं चक रहा देखो पटीशनर कट लादे पे तुसी आंदे पे पॉलिटिशियन लगदे पे नहीं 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 पॉलिटिशियन वाली गल नहीं जदों जदों सीबीआई कोले मसला है ਤਾਂ ਹਰਸਿਮਰਤ ਉੱਥੇ ਪ੍ਰੈਸ਼ਰਾਈਜ਼ ਕਰਕੇ ਉੱਥੋਂ ਉਹ ਕਰਾਵੇ ਉੱਥੋਂ ਕਿਉਂ ਨਹੀਂ ਕਰਾ ਰਹੇ ਸੀਬੀਆਈ ਤੋਂ ਜਦੋਂ ਉਹੀ ਡਿਲੇ ਪਾ ਰਿਹਾ ਗੋਂਗਲਗੋਂ ਤੇ ਮਿੱਟੀ ਝਾੜਨ ਵਾਲੀ ਗੱਲ ਆ ਦੇਖੋ ਹੁਣ ਫਿਰ ਦੁਬਾਰਾ ਨਵੀਂ ਬਣਾਤੀ ਦੇਖੋ ਇਹ ਇੰਨਾ ਲੰਮਾ ਟਾਈਮ ਹੋ ਗਿਆ ਅੱਜ ਤੱਕ ਰਾਮ ਰਹੀਮ ਨੂੰ ਕੋਈ ਜਾ ਕੇ ਇੱਕ ਕੋਈ ਵੀ ਨਹੀਂ ਪੁੱਛ ਰਿਹਾ ਹਾਈ ਕੋਰਟ ਨੇ ਪਿੱਛੇ ਜੇ ਕਿਹਾ ਸੀ ਵੀ ਜਾ ਕੇ ਉੱਥੇ ਤੁਸੀਂ ਜੇਲ੍ਹ ਦੇ ਵਿੱਚ ਜਾ ਕੇ ਪੁੱਛਤਾਸ ਕਰੋ ਉਹ ਉੱਥੇ ਫਿਰ ਪੈਂਡਿੰਗ ਪਈ ਆ ਕੋਈ ਪੁੱਛਤਾਸ ਕਰੋ ਵਿਜੇ ਪ੍ਰਤਾਪ ਜੀ ਜਾ ਕੇ ਆਏ ਉੱਥੇ ਨਹੀਂ ਕੋਈ ਕੁਰੇ ਪ੍ਰਤਾਪ ਜੀ ਜਾਏ ਫਿਰ ਉਹਦਾ ਕੋਈ ਰਿਜ਼ਲਟ ਤਾਂ ਨਿਕਲਿਆ ਨਹੀਂ ਕਿਸ ਬੇਸ ਤੇ ਗਏ ਸੀ ਉਹ ਕੀ ਲੈ ਗਏ ਸੀਗੇ ਉੱਥੇ ਤੁਹਾਨੂੰ ਤਾਂ ਪਤਾ ਨਾ ਅਦਾਲਤੀ ਕਾਰਵਾਈਆਂ ਰੋਜ਼ ਅਦਾਲਤਾਂ ਜਾਂਦੇ ਤੁਸੀਂ ਦੇਖੋ ਮੈਂ ਇਹ ਕਹਿਣਾ ਵੀ ਕੋਈ ਵਿਜੇ ਪ੍ਰਤਾਪ ਅਦਾਲਤੀ ਕਾਰਵਾਈ ਦੇ ਵਿੱਚ ਉਹਨੂੰ ਮੈਂ ਇੱਥੇ ਨਾ ਦੱਸ ਸਕਦਾ ਚੈਨਲ ਤਾਂ ਹੀ ਮੈਂ ਕਿਉਂਕਿ ਉਹਨਾਂ ਦਾ ਜੋ ਕਿ ਪਰਸਨਲ ਮੈਟਰ ਜੋ ਅੰਦਰ ਖਾਤੇ ਚੱਲ ਰਿਹਾ ਉਹਦੇ ਤੇ ਚਲੋ ਆਪਾਂ ਹੁਣ ਕੁਝ ਨਹੀਂ ਕਰ ਸਕਦੇ ਨਹੀਂ ਉਹ ਨਾ ਹੀ ਜਾਂਚ ਵਾਸਤੇ ਗਏ ਸੀ ਜਾਂ ਮੁਲਾਕਾਤੀ ਬਣ ਕੇ ਗਏ ਸੀ ਕੀ ਬਣ ਕੇ ਗਏ ਤਾਂ ਹੁਣ ਮੈਂ ਉਹਨਾਂ ਦੇ ਨਾਲ ਨਹੀਂ ਸੀ ਨਾ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਪਰ ਮੈਂ ਤਾਂ ਇਹ ਆਣਾ ਵੀ ਜੇ ਰਾਮ ਰਹੀਮ ਤੋਂ ਪੁੱਛਦਾਸ ਕਰਨੀ ਹੈ ਤਾਂ ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਵੀ ਪੰਜਾਬ ਸਰਕਾਰ ਇੱਥੇ ਲਿਆ ਕੇ ਉਹਤੇ ਐਫ ਆਈ ਆਰ ਲੌਜ ਕਰਕੇ ਕਰੇ ਧਾਰਨੀ ਸਾਹਿਬ ਧਾਰਨੀ ਸਾਹਿਬ ਗੋਰਾ ਜੀ ਜਿਹੜੀ ਮੰਗ ਕਰਦੇ ਪਏ ਹੈਗੇ ਮੰਗ ਤਾਂ ਬੜੀ ਵਾਜਬ ਹੈਗੀ ਆ ਇਸ ਦੇ ਵਿੱਚ ਜੇ ਤੁਹਾਨੂੰ ਕੋਈ ਸਿਆਸਤ ਲੱਗਦੀ ਹੈਗੀ ਤੁਸੀਂ ਉਸ ਸਿਆਸਤ ਕਰ ਲਓ ਪਰ ਸਵਾਲ ਇਹ ਹੈ ਕਿ ਰਾਮ ਰਹੀਮ 'ਤੇ ਬਲਾਤਕਾਰ ਰਾਮ ਰਹੀਮ 'ਤੇ ਐਫ ਆਈ ਆਰ ਦਰਜ ਕਰਕੇ ਜਾਂ ਉਸਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਸ ਤੋਂ ਪੁੱਛ ਗਿੱਛ ਹੋਣੀ ਚਾਹੀਦੀ ਹੈ ਅਕਾਲੀ ਦਲ ਦਾ ਕੀ ਸਟੈਂਡ ਹੈ ਨਹੀਂ ਬਿਲਕੁਲ ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਉਹਨੂੰ ਬੁਲਾ ਕੇ ਜਿਹੜਾ ਹੈਗਾ ਉਹਦੇ ਤੋਂ ਜਿਹੜੇ ਜਿਹੜੇ ਕੇਸਾਂ ਦੇ ਵਿੱਚ ਉਹਦੀ ਇਨਵੋਲਵਮੈਂਟ ਹੈਗੀ ਆ ਉਹਨੂੰ ਬਕਾਇਦਾ ਬਿਲਕੁਲ ਪੁੱਛ ਗਿੱਛ ਕਰਨੀ ਚਾਹੀਦੀ ਹੈ ਇਸ ਕੇਸ ਵਿੱਚ ਇਨਵੋਲਵਮੈਂਟ ਲੱਗਦੀ ਤੁਹਾਨੂੰ ਕਿਹਦੇ 'ਚ ਇਸ ਕੇਸ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸਿੱਟ ਬਣਾਈ ਸੀ ਉਹ ਸਿੱਟ ਨੇ ਬਹੁਤ ਸਾਰੇ ਜਿਹੜੇ ਹੈਗੇ ਆ ਪਹਿਲੂ ਨਿਖਾਰ ਕੇ ਬਾਹਰ ਰੱਖਤੇ ਸੀ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਦੇ ਤੱਕ ਹੱਥ ਪਹੁੰਚ ਗਏ ਸੀ ਜਿਵੇਂ ਉਹਦੇ ਵਿੱਚ ਡੇਰੇ ਦੇ ਵਿੱਚ ਜਿਹੜਾ ਕਾਰ ਨੂੰ ਰੰਗ ਹੋਣਾ ਸਾਰਾ ਕੁਛ ਉੱਥੇ ਤੱਕ ਸਾਰਾ ਕੁਛ ਪਹੁੰਚਿਆ ਵਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਉਸ ਪਾਸੇ ਨੂੰ ਜਾ ਰਿਹਾ ਸੀ ਉਸ ਟਾਈਮ ਦੀ ਸਿੱਟ ਉਸ ਪਾਸੇ ਨੂੰ ਜਾ ਰਹੀ ਸੀ
ਔਰ ਜਦ ਬਾਅਦ ਦੇ ਵਿੱਚ ਇਹ ਜਿਹੜੀ ਹੈਗੀ ਆ ਕੈਪਟਨ ਅਮਰਿੰਦਰ ਸਿੰਘ ਹੋਣੀ ਦੇਖੋ ਜਦੋਂ ਕੋਈ ਇਲੈਕਸ਼ਨ ਆਉਂਦੀ ਹੈ ਕੈਪਟਨ ਅਮਰਿੰਦਰ ਸਿੰਘ ਉਦੋਂ ਹੀ ਬਰਗਾੜੀ ਜਾਂ ਬੇਅਦਬੀ ਦੇ ਮਾਮਲੇ ਦੀ ਗੱਲ ਕਰਦੇ ਹੈਗੇ ਆ ਮੈਂ ਪਹਿਲਾਂ ਤੁਸੀਂ ਆਪਦੇ ਸਵਾਲ ਦਾ ਜਵਾਬ ਨਹੀਂ ਦਿੰਦੇ ਪਤਾ ਨਹੀਂ ਕਾਂਗਰਸ ਦੇ ਸਵਾਲ ਦਾ ਜਵਾਬ ਦੇਣਾ ਤੁਹਾਨੂੰ ਕਿਉਂ ਪਸੰਦ ਹੈ ਆਪਦੇ ਸਵਾਲ ਦਾ ਜਵਾਬ ਦੇ ਦਿਓ ਨਾ ਮੈਂ ਤਾਨੀ ਸਾਹਿਬ ਸਧਾਰਨ ਸਵਾਲ ਕਰਦਾ ਮੈਨੂੰ ਤਾਂ ਸਵਾਲ ਹੀ ਨਹੀਂ ਔਖਾ ਕਰਨਾ ਆਉਂਦਾਗਾ ਮੈਂ ਸਧਾਰਨ ਸਵਾਲ ਕਰ ਰਿਹਾ ਕਿ ਰਾਮ ਰਹੀਮ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਾਂ ਤੇ ਐਫ ਆਈ ਆਰ ਦਰਜ ਕਰਕੇ ਜੋ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਤੁਸੀਂ ਜ਼ਿਆਦਾ ਜਾਣਦੇ ਹੋ ਵਕੀਲ ਵੀ ਹੋ ਨਾਲ ਤੁਸੀਂ ਫਿਰ ਗੋਲ ਮੋਲ ਕਿਉਂ ਗੱਲਾਂ ਕਰੀ ਜਾਂਦੇ ਹੋ ਅਕਾਲੀ ਦਲ ਨੇ ਕਿਹੜੇ ਪਲੇਟਫਾਰਮ ਤੇ ਜਾ ਕੇ ਡਿਮਾਂਡ ਕੀਤੀ ਹੈ ਕਿ ਰਾਮ ਰਹੀਮ ਨੂੰ ਸੱਦਿਆ ਜਾਵੇ ਇੱਥੇ ਇਸ ਕੇਸ ਦੇ ਵਿੱਚ ਕਿਹੜੇ ਪਲੇਟਫਾਰਮ ਤੇ ਬੋਲੇ ਤੁਸੀਂ ਦੇਖੋ ਪਲੇਟਫਾਰਮ ਦੀ ਗੱਲ ਨਹੀਂ ਹੈਗੀ ਜਦੋਂ ਸੈਟ ਕੋਲ ਜਾਂ ਸੀਬੀਆਈ ਕੋਲ ਮਾਮਲਾ ਚਲੇ ਜਾਵੇ ਤਾਂ ਕੋਈ ਵੀ ਜਿਹੜੀ ਹੈਗੀ ਹੈ ਡਿਮਾਂਡ ਕਰਨ ਵਾਲੀ ਗੱਲ ਨਹੀਂ ਹੁੰਦੀ ਬੁੱਢਾ ਸਿੰਘ ਵਿਰਾਗੀ ਨਾ ਹੀ ਉਹਨਾਂ ਨੇ ਕਿਸੇ ਡਿਮਾਂਡ ਕਰਨ ਵਾਲੀ ਕੋਈ ਕਰਨੀ ਹੈ ਬੁੱਢਾ ਸਿੰਘ ਵਿਰਾਗੀ ਹਾਂ ਅਸੀਂ ਅਕਾਲੀ ਦਲ ਨੇ ਕੋਈ ਡਿਮਾਂਡ ਨਹੀਂ ਸੁਣਿਆ ਸੁਣ ਲਿਆ ਮੈਂ ਉਹ ਵਾਪਸ ਆ ਜਾਊਂਗਾ ਵਿਰਾਗੀ ਸਾਹਿਬ ਤੁਸੀਂ ਵਕੀਲ ਵੀ ਹੋ ਵਿਰਾਗੀ ਸਾਹਿਬ ਪੰਥਕ ਜਥੇਬੰਦੀਆਂ ਦੇ ਆਧਾਰ ਤੇ ਕੀ ਰਾਮ ਰਹੀਮ ਦੇ ਖਿਲਾਫ ਜਿਵੇਂ ਭਵਿੰਦਰ ਸਿੰਘ ਗੋਰਾ ਨੇ ਪਟੀਸ਼ਨ ਪਾਈ ਹੈ ਇਹੋ ਜਿਹੀ ਕੋਈ ਪਟੀਸ਼ਨ ਅਕਾਲੀ ਦਲ ਪਵਾ ਸਕਦਾ ਸੀ ਜਾਂ ਸ਼੍ਰੋਮਣੀ ਕਮੇਟੀ ਦੇ ਥਰੂ ਪਵਾ ਸਕਦਾ ਸੀ ਕੋਈ ਦੋ ਰੋਏ ਨਹੀਂ ਗੀ ਸ਼੍ਰੋਮਣੀ ਕਮੇਟੀ ਬਕਾਇਦਾ ਧਿਰ ਬਣ ਸਕਦੀ ਸੀ ਇਸ ਕੇਸ ਵਿੱਚ ਕਿਉਂਕਿ ਰਿਲੀਜੀਅਸ ਸੈਂਟੀਮੈਂਟਲ ਇਸ਼ੂ ਆ ਸ਼੍ਰੋਮਣੀ ਕਮੇਟੀ ਇੱਕ ਸਿੱਖਾਂ ਦੀ ਨੁਮਾਇੰਦਾ ਕਲਾਸ ਆ ਉਹ ਆ ਕੇ ਨਿਆਂ ਲਈ ਜਸਟਿਸ ਲਈ ਜੇ ਮੈਂ ਥੋੜ੍ਹਾ ਜਿਹਾ ਹੋਰ ਟੈਕਨੀਕਲਿਟੀ ਜਾਂ ਲੀਗਲਟੀ 'ਚ ਜਾਵਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਉਹ ਸਰੂਪ ਸੀ ਉਹ ਵੀ ਕਿਤੇ ਨਾ ਕਿਤੇ ਪ੍ਰੋਪਰ SGPC ਰਾਹੀਂ ਉੱਥੇ ਬਿਰਾਜਮਾਨ ਹੋਇਆ ਸੀਗਾ ਜਿਹੜਾ ਚੋਰੀ ਹੋ ਗਿਆ ਸੀ June 2015 ਦੇ ਵਿੱਚ SGPC ਬਣ ਸਕਦੀ ਸੀਗੀ ਪਰ ਕਿਤੇ ਨਾ ਕਿਤੇ SGPC ਵੀ ਆਪਾਂ ਸਾਰੇ ਹੀ ਜਾਣਦੇ ਹਾਂ ਉਹ ਵੀ CBI ਵਾਂਗੂ ਇੱਕ ਪਿੰਜਰੇ ਦਾ ਤੋਤਾ ਹੀ ਆ ਉਹਦੇ ਵੀ ਪੱਲੇ ਕੁਛ ਨਹੀਂ ਗੀ ਉਹ ਵੀ ਅਕਾਲੀ ਦਲ ਦੇ ਇਸ਼ਾਰਿਆਂ 'ਤੇ ਨੱਚਦੀ ਆ ਬਾਕੀ KP ਸਿੰਘ ਜੀ ਵਾਰੀ ਵਾਰੀ ਗੱਲ ਆ ਰਹੀ ਆ ਵੀ ਇਹ ਕਰਾ ਰਹੇ ਆ SAD ਕਰਾ ਰਿਹਾ ਵਾ ਵੀ ਉਹ ਉੱਥੇ ਹਰਸਿਮਰਤ ਹੂਆ ਦੇ ਇਹ ਕੌਣ ਹੁੰਦੇ ਆ CBI ਨੂੰ ਮੋਨੀਟਰ ਕਰਨ ਵਾਲੇ ਜੇ ਇਸ ਲੈਵਲ 'ਤੇ ਇੱਕ ਸਟੇਟ ਦਾ CM ਐਡਮਿਟ ਕਰ ਰਿਹਾ ਵਾ ਇਹੋ ਜਿਹਾ ਹੋਸ਼ਾ ਬਿਆਨ ਦੇ ਕੇ ਅਥਾਰਟੀ ਹੋਲਡ ਕਰ ਰਿਹਾ ਵਾ ਸਟੇਟ ਦਾ CM ਆ ਉਹ ਇੱਕ ਮਿਨਿਸਟਰ ਨੂੰ ਕਹਿ ਰਿਹਾ ਵਾ ਬਈ ਤੂੰ ਕਰਵਾ ਇਹਦਾ ਮਤਲਬ ਜਿਹੜਾ ਉਹਦਾ ਕੰਸਟੀਟਿਊਸ਼ਨਲ ਸਟੇਚਰ ਆ CBI ਦਾ ਉਹਦਾ ਖਤਮ ਮੈਂ KP ਜੀ ਇਹੀ ਕਹਿਣਾ ਚਾਹੁੰਦਾ ਵੀ ਅੱਜ ਤੋਂ ਨਹੀਂ ਅਸੀਂ 2015 ਤੋਂ ਕਹਿ ਰਹੇ ਹਾਂ ਵੀ ਇਹ ਦੋਨੇ ਕਲਾਸਾਂ ਆਪਸ ਵਿੱਚ ਰਲੀਆਂ ਮਿਲੀਆਂ ਵਾ ਇਹਨਾਂ ਦੇ ਪੱਗਾਂ ਦੇ ਰੰਗ ਵੱਖਰੇ ਨੇ ਇਹਨਾਂ ਦੇ ਦਿਲ ਇੱਕੋ ਨੇ ਇਹਨਾਂ ਦੇ ਧੰਦੇ ਇੱਕੋ ਨੇ ਇਹਨਾਂ ਦੇ ਸਾਰੇ ਜਾਇਜ਼ ਨਜਾਇਜ਼ ਕੰਮ ਇੱਕੋ ਨੇ ਇੱਕੋ ਹੀ ਨੇ ਤੇ ਜਿੱਥੋਂ ਤੱਕ ਨਿਆਂ ਦੀ ਗੱਲ ਆ ਪੰਜਾਬੀਆਂ ਨੂੰ ਮੈਂ ਸਿੱਖਾਂ ਦੀ ਗੱਲ ਨਹੀਂ ਕਰਦਾ ਪੰਜਾਬੀਆਂ ਨੂੰ ਨਿਆਂ ਇਹ ਵੀ ਓਨਾ ਹੀ ਔਖਾ ਜਿੰਨਾ 1984 ਵਾਲਾ ਔਖਾ ਸਤਿ ਸ਼੍ਰੀ ਅਕਾਲ ਜੀ ਜਿਹੜੀ ਬੂਟਾ ਸਿੰਘ ਬਰਾਗੀ ਹਰ ਨੇ ਗੱਲ ਕਹੀ ਹੈ ਕਿ ਅਸੀਂ CBI ਨੂੰ ਕਿਸ ਤਰੀਕੇ ਵਰਤਣਾ ਚਾਹ ਰਹੇ ਹੈਗੇ ਹਾਂ ਇਹ ਬਿਆਨਬਾਜ਼ੀ ਤੋਂ ਸਾਬਤ ਹੋ ਰਿਹਾ ਬਿਲਕੁਲ ਹੋ ਰਿਹਾ ਹੈਗਾ ਜਿਹੜਾ ਕਮਿਸ਼ਨ ਬਣਿਆ ਸੀ ਜਸਟਿਸ ਕਾਰਜੂ ਵਾਲਾ ਜਿਹਦੇ ਵਿੱਚ ਮੈਂ ਵੀ ਸੀ ਉਹਦੇ 'ਚ ਸਾਫ਼ ਇਹ ਗੱਲ ਆਈ ਸੀ ਕਿ ਉੱਥੇ ਜ਼ਿਆਦਤੀ ਹੋਈਆਂ ਸਨ ਸਰਕਾਰ ਦੀ ਕੰਪਲੀਸਿਟੀ ਜਦੋਂ ਸਰਕਾਰ ਵੱਲੋਂ ਕੋਈ ਨੁਮਾਇੰਦਾ ਵੀ ਉੱਥੇ ਨਹੀਂ ਆਇਆ ਤਾਂ ਇਹਦਾ ਮਤਲਬ ਸੀ ਕਿ ਉਹਨਾਂ ਦੀ ਕੰਪਲੀਸਿਟੀ ਵੀ ਉਹਦੇ ਵਿੱਚ ਹੈਗੀ ਹੈ ਉਹ ਸਮਾਂ ਜਿਹੜਾ ਹੈਗਾ ਲੰਘ ਗਿਆ ਕੈਪਟਨ ਸਰਕਾਰ ਆਈ ਉਹਦੇ ਵਿੱਚ ਵੀ ਸਮਾਂ ਸਿਰਫ ਲੰਘਾਇਆ ਜਾ ਰਿਹਾ ਕੁਛ ਨਹੀਂ ਹੋ ਰਿਹਾ ਬਿਲਕੁਲ ਠੀਕ ਗੱਲ ਹੈਗੀ ਹੈ ਕਿ ਦੋਵੇਂ ਪਾਰਟੀਆਂ ਜਿਹੜੀ ਹੈਗੀਆਂ ਨੇ ਉਹਨਾਂ ਦੀ ਰਜ਼ਾਮੰਦੀ ਹੈਗੀ ਹੈ ਕੰਪਲੀਸਿਟੀ ਹੈਗੀ ਹੈ ਇੱਕ ਦੂਜੇ ਦੇ ਨਾਲ ਇੱਕ ਫਰੈਂਡਲੀ ਗੇਮ ਚੱਲ ਰਿਹਾ ਹੈਗਾ ਉਸ ਫਰੈਂਡਲੀ ਗੇਮ ਤੋਂ ਜ਼ਿਆਦਾ ਕੁਛ ਨਹੀਂ ਚੱਲ ਰਿਹਾ ਹੈਗਾ ਔਰ ਤੁਸੀਂ ਗੱਲ ਕੀਤੀ ਰੈਜ਼ਿਗਨੇਸ਼ਨ ਦੀ ਮੈਂ ਤਾਂ ਸਮਝਣਾ ਹੈਗਾ ਹੈ ਕਿ ਦੋਵੇਂ ਤੇਰੇ ਜਿਹੜੇ ਹੈਗੇ ਨੇ ਚਾਹੇ ਅਕਾਲੀ ਧਿਰ ਅਤੇ ਕੈਪਟਨ ਧਿਰ ਦੋਵਾਂ ਦਾ ਰੈਜ਼ਿਗਨੇਸ਼ਨ ਮੰਨਦਾ ਪੰਜਾਬ ਦੀ ਜਨਤਾ ਨੂੰ ਦੋਵਾਂ ਦਾ ਰੈਜ਼ਿਗਨੇਸ਼ਨ ਮੰਨਣਾ ਚਾਹੀਦਾ ਹੈਗਾ ਵਾਈ ਦੇ ਆਰ ਪਲੇਇੰਗ ਵਿਦ ਦ ਸੈਂਟੀਮੈਂਟਸ ਆਫ ਪੰਜਾਬੀਸ ਬਿਲਕੁਲ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਜਾਂਚ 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 ਤਾਂ ਜੋ ਕਿਸੇ ਨੂੰ ਨਾ ਆਵੇ ਆਂਚ ਇਹ ਬਹੁਤ ਵੱਡਾ ਸਵਾਲ ਹੈਗਾ ਕਿ ਆਂਚ ਤਾਂ ਕਿਸੇ ਨੂੰ ਆਉਣ ਨਹੀਂ ਦੇਣੀ ਜਾਂਚ ਜਾਂਚ ਕਰਨੀ ਹੈਗੀ ਜਾਂਚ ਜਾਂਚ ਖੇਡ ਚੱਲੋ ਅਤੇ ਪੰਜਾਬ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਬੇਵਕੂਫ ਬਣਾਉਂਦੇ ਜਾਓ ਪਰ ਬੇਵਕੂਫ ਨਹੀਂ ਬਣ ਦੇਵਾਂਗੇ ਸਾਰੇ ਸਵਾਲ ਪੁੱਛਾਂਗੇ ਉਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਸਾਹਮਣੇ ਹੋਣਗੇ ਤੁਸੀਂ ਫੈਸਲਾ ਕਰਨਾ ਕਿ ਬੇਵਕੂਫ ਤੁਹਾਨੂੰ ਕੌਣ ਬਣਾ ਰਿਹਾ ਪੰਬਲ ਪੁੱਛੇ 'ਚ ਕੌਣ ਪਾ ਰਿਹਾ ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਹੋਣਗੇ ਕਿਸ 'ਤੇ ਭਰੋਸਾ ਕਰੀਏ ਸਵਾਲ ਬੜਾ ਮਹੱਤਵਪੂਰਨ ਬੇਅਦਬੀ ਜਾਂਚ ਦੇ ਨਾਂ 'ਤੇ ਪੰਜਾਬ ਦੀ ਆਵਾਮ ਨੂੰ ਕੌਣ ਭੰਬਲ ਭੁੱਸੇ 'ਚ ਪਾ ਰਿਹਾ ਵਿਧਾਨ ਸਭਾ ਦੇ ਵਿੱਚ ਇੱਕ ਸਰਸਮਤੀ ਨਾਲ ਮਤਾ ਪਾਸ ਹੁੰਦਾ ਸੰਦਰ ਸਿੰਘ ਬੈਂਸ 6 ਸਤੰਬਰ ਨੂੰ ਉਸ ਤੋਂ ਬਾਅਦ ਕਿਸੇ ਵੀ ਏਜੰਸੀ ਕੋਲ ਮਾਮਲੇ ਦੀ ਜਾਂਚ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ CBI ਵਰਗੀ ਏਜੰਸੀ ਕੋਲ ਇਹ ਐਡਵੋਕੇਟ ਜਨਰਲ ਕਹਿ ਰਹੇ ਸੰਦਰ ਸਿੰਘ ਬੈਂਸ ਇਹਦਾ ਮਤਲਬ ਕੀ ਹੈਗਾ ਦੇਖੋ ਉਹ ਇੱਕ ਸਾਰਾ ਐਪੀਸੋਡ ਅਖਬਾਰਾਂ ਵਿੱਚ ਵੀ ਆਇਆ ਸੀ ਡਿਬੇਟ ਵੀ ਉਹਦੇ ਪਹਿਲਾਂ ਕਈ ਵਾਰੀ ਕੀਤੀ ਹੈ ਉਹਦੇ ਜਦੋਂ ਮਤਾ ਪਾਸ ਹੋਇਆ ਮਤਾ ਪਾਸ ਹੋਣ ਤੋਂ ਬਾਅਦ ਉਹਦਾ ਨੋਟੀਫਿਕੇਸ਼ਨ ਵੀ ਹੋਇਆ ਨੋਟੀਫਿਕੇਸ਼ਨ ਸੈਂਟਰ ਨੂੰ ਭੇਜਿਆ ਵੀ ਗਿਆ ਜਾਂ ਜੇ ਨਹੀਂ ਭੇਜਿਆ ਗਿਆ ਤਾਂ ਉਹ ਸਰਕਾਰ ਦੱਸ ਸਕਦੀ ਹੈ ਨੋਟੀਫਿਕੇਸ਼ਨ ਭੇਜਣ ਦੇ ਬਾਵਜੂਦ CBI ਨੇ ਜਿਹੜੀ ਇਹ ਜਾਂਚ SIT ਨੂੰ ਕਿਉਂ ਨਹੀਂ ਸੌਂਪੀ ਕਿਉਂਕਿ ਉਸ ਵਕਤ ਇਹ ਸੀਗਾ ਕਿ SIT ਨੂੰ ਜੇ ਦਿੱਤੀ ਹੈ ਪੰਜਾਬ ਦੇ ਵਿੱਚ ਕੈਪਟਨ ਜਿਵੇਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਹੋ ਰਹੀ ਸੀਗੀ ਕਿ ਕੁੰਵਰ ਵਿਜੇ ਪ੍ਰਤਾਪ ਥੋੜ੍ਹਾ ਜਿਹਾ ਉਹਦੇ 'ਤੇ ਇੱਕ ਹੈਗਾ ਕਿ ਉਹ ਬੜਾ ਇਮਾਨਦਾਰੀ ਨਾਲ ਕੰਮ ਕਰਦਾ ਹੈ
ਉਹਦੇ ਕਰਕੇ ਜਿਹੜੀ ਥੋੜ੍ਹਾ ਜਿਹਾ ਡਰ ਸੀਗਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਵੀ ਔਰ ਬਾਦਲਾਂ ਨੂੰ ਵੀ ਕਿ ਜੇ ਐੱਸ ਆਈ ਟੀ ਜਿਹੜੀ ਬਣਾਈ ਹੋਈ ਹੈ ਅਸੀਂ ਜੇ ਉਹਦੇ ਕੋਲ ਜਾਂਚ ਆਉਂਦੀ ਹੈ ਤਾਂ ਹੋ ਸਕਦਾ ਕਿਤੇ ਬਾਦਲਾਂ 'ਤੇ ਆਂਚ ਨਾ ਆ ਜਾਏ। ਜਿਹੜੀ ਕਲੋਜ਼ਰ ਰਿਪੋਰਟ ਹੈ ਉਹ ਹਰਸਿਮਰਤ ਜਿਹੜੇ ਕਹਿੰਦੇ ਨਾ ਸੈਂਟਰ 'ਚ ਬੈਠੀ ਹੈ ਉਹਦਾ ਅੰਡਰ ਪ੍ਰੈਸ਼ਰ ਹੀ ਦਿੱਤੀ ਗਈ ਸੀ ਕਲੋਜ਼ਰ ਰਿਪੋਰਟ ਕਿ ਜਿਹੜੀ ਹੈ ਕਲੋਜ਼ਰ ਰਿਪੋਰਟ ਫਾਈਲ ਕਰ ਦਿਉ ਤਾਂ ਕਿ ਕਲੋਜ਼ਰ ਰਿਪੋਰਟ ਇੱਕ ਵਾਰੀ ਐਕਸੈਪਟ ਕਰ ਲਈ ਕੋਰਟ ਨੇ ਫਿਰ ਐੱਸ ਆਈ ਟੀ ਵੀ ਜਿਹੜੀ ਉਹ 'ਚ ਕੁਝ ਨਹੀਂ ਕਰ ਸਕਦੀ। ਸੋ ਉਹ ਹੁਣ ਵਾਪਸ ਨਹੀਂ ਦੇਣ ਦੀ ਬਜਾਏ ਹਾਈ ਕੋਰਟ ਚੈਲੰਜ ਕੀਤੀ ਵਾਪਸ ਦੇਣ ਦੀ ਬਜਾਏ ਹੁਣ ਸੀ ਬੀ ਆਈ ਨੇ ਨਵਾਂ ਪੱਤਾ ਖੇਲਤਾ ਕਿ ਅਸੀਂ ਨਵੀਂ ਐੱਸ ਆਈ ਟੀ ਬਣਾਤੀ ਹੈ ਨਵੇਂ ਅਫਸਰ ਲਾਤੀ ਹੈ ਸਪੈਸ਼ਲ ਐੱਸ ਆਈ ਟੀ ਬਣਾਤੀ ਹੈ। ਉਹ ਸਾਰਾ ਬੇਵਕੂਫ ਬਣਾਉਣ ਦਾ ਲੋਕਾਂ ਨੂੰ ਤਰੀਕਾ ਹੈਗਾ ਹੋਰ ਕੁਛ ਨਹੀਂ ਹੈਗਾ। ਟਾਈਮ ਲੈ ਰਹੇ ਨੇ ਉਹ ਤਾਂ ਕਿ ਇਲੈਕਸ਼ਨ ਨਿਕਲ ਜਾਵੇ ਉਹਨੂੰ ਇੰਨਾ ਪ੍ਰੋਲੋਂਗ ਕਰ ਦਿਉ ਵੀ ਜਦ ਤੱਕ ਵਾਦ ਕੈਪਟਨ ਸਰਕਾਰ ਹੈਗੀ ਆ ਉਦੋਂ ਤੱਕ ਇਹਦਾ ਕੋਈ ਫੈਸਲਾ ਨਾ ਹੋ ਸਕੇ। ਔਰ ਜਿਹੜੀ ਸੀ ਬੀ ਆਈ ਹੈਗੀ ਆ ਸੀ ਬੀ ਆਈ ਜਿਹੜੀ ਆ ਉਹ ਕਦੇ ਵੀ ਇਸ ਕੰਮ 'ਚ ਸਹੀ ਫੈਸਲਾ ਨਹੀਂ ਕਰ ਪਾਊਗੀ ਕਿਉਂਕਿ ਉਹ ਸੈਂਟਰ ਦੇ ਵਿੱਚ ਬੀ ਜੇ ਪੀ ਦੀ ਸਰਕਾਰ ਹੈ ਅਕਾਲੀ ਦਲ ਭਾਈਵਾਲ ਹੈਗਾ ਔਰ ਇਸੇ ਕਾਰਨ ਜਿਹੜੀ ਹੈ ਜਾਂਚ ਉਹ ਤੁਹਾਨੂੰ ਯਾਦ ਹੋਣਾ ਜਦੋਂ ਬਾਦਲ ਸਰਕਾਰ ਜਾਂਦੀ ਹੋਈ ਜਿਹੜੀ ਹੈ ਜਾਣ ਤੋਂ ਕੁਛ ਦਿਨ ਪਹਿਲਾਂ ਜਦੋਂ ਰਿਜ਼ਲਟ ਆਉਣ ਤੋਂ ਕੁਛ ਦਿਨ ਪਹਿਲਾਂ ਇਹ ਸੀ ਬੀ ਆਈ ਨੂੰ ਦੇ ਕੇ ਗਈ ਸੀਗੀ ਉਦੋਂ ਕੀ ਕਾਰਨ ਸੀਗਾ? ਉਸ ਤੋਂ ਪਹਿਲਾਂ ਬਾਦਲ ਸਾਹਿਬ ਕਹਿੰਦੇ ਰਹੇ ਆ ਕਿ ਜਿਹੜੀ ਪੰਜਾਬ ਪੁਲਿਸ ਹੈ ਬੜੀ ਕੰਪੀਟੈਂਟ ਹੈ ਇਨਕੁਆਇਰੀ ਕਰਨ ਦੇ ਬਾਅਦ ਜਾਂਚ ਕਰ ਸਕਦੀ ਹੈ ਸਭ ਕੁਝ ਕਰ ਸਕਦੀ। ਅਕਾਲੀ ਦਲ ਤਾਂ ਇਹ ਤਰਕ ਦਿੰਦਾ ਨਾ ਕਿ ਸਾਡੇ ਤੇ ਪੰਥਕ ਜਥੇਬੰਦੀਆਂ ਦਾ ਬਹੁਤ ਪ੍ਰੈਸ਼ਰ ਸੀਗਾ। ਕੋਈ ਪ੍ਰੈਸ਼ਰ ਨਹੀਂ, ਉਸ ਪ੍ਰੈਸ਼ਰ ਤੋਂ ਬਾਅਦ ਇੱਕ ਸਹਿਮਤੀ ਬਣਦੀ ਹੈ ਉਸੇ ਚੌਂਕ ਦੇ ਵਿੱਚ ਜਾ ਕੇ ਉੱਥੇ ਸਹਿਮਤੀ ਬਣਦੀ ਹੈ। ਉਹ ਸਹਿਮਤੀ ਤੋਂ ਬਾਅਦ ਸੀ ਬੀ ਆਈ ਨੂੰ ਕਿਹਾ ਸੋਪੇ ਤੋਂ ਕੰਦਾ ਸੀ ਕਰੀਏ ਮਜਬੂਰ ਸੀ ਅਸੀਂ ਜਿਹੜੀ ਜਿਹੜੀ ਤਾਂ ਪੰਥਕ ਤੇ ਰਹੇ ਉਹ ਤਾਂ ਆਪਣੇ ਨੂੰ ਪੰਥਕ ਤੇ ਸਾਰਾ ਬਹਾਨਾ ਬਣਾਇਆ ਗਿਆ ਸੀਗਾ ਜਿਹੜੀਆਂ ਪੰਥਕ ਤੇ ਰਹੇ ਉਹਨਾਂ ਦਾ ਵੀ ਕਿਰਦਾਰ ਮੈਨੂੰ ਪਤਾ ਜਿਹੜੀਆਂ ਹੈਗੀਆਂ ਸੀ ਉੱਥੇ। ਸੋ ਇਹ ਸਾਰਾ ਬਹਾਨਾ ਬਣਾਇਆ ਗਿਆ ਸੀ ਬਾਦਲਾਂ ਨੇ ਸੀਗਾ ਕਿ ਅਸੀਂ ਹਾਰ ਰਹੇ ਹਾਂ ਸਾਰਿਆਂ ਨੂੰ ਪਤਾ ਸੀਗਾ। ਉਸ ਕਰਕੇ ਇਹ ਜਿਹੜੀ ਜਾਂਚ ਉਸ ਵਕਤ ਸੀ ਬੀ ਆਈ ਨੂੰ ਦੇ ਕੇ ਗਏ ਜਾਣ ਤੋਂ ਪਹਿਲਾਂ ਅਦਰਵਾਈਜ਼ ਕੀ ਲੋੜ ਸੀਗੀ 4 ਦਿਨ ਪਹਿਲਾਂ ਰਿਜ਼ਲਟ ਤੋਂ ਤੁਸੀਂ ਇਨਕੁਆਇਰੀ ਦੇ ਕੇ ਜਾ ਰਹੇ ਹੋ? ਠੀਕ ਹੈ, ਇਸੇ ਕਰਕੇ ਸੀਗਾ ਕਿਉਂਕਿ ਕਲੋਜ਼ਰ ਰਿਪੋਰਟ ਜਿਹੜੀ ਸੀ ਬੀ ਆਈ ਨੇ ਫਾਈਲ ਕੀਤੀ ਉਹ ਅੰਡਰ ਪ੍ਰੈਸ਼ਰ ਕੀਤੀ ਆ ਔਰ ਫਿਰ ਅੰਡਰ ਪ੍ਰੈਸ਼ਰ ਕਰਨ ਤੋਂ ਬਾਅਦ ਹੁਣ ਸੀ ਬੀ ਆਈ ਦੁਆਰਾ ਕਿਉਂ ਫਿਰ ਜਾਂਚ ਕਰ ਰਹੀ ਹੈ ਉਹਦੀ? ਸੀ ਬੀ ਆਈ ਇਸ ਕਰਕੇ ਕਰ ਰਹੀ ਹੈ ਸਿਰਫ ਇਸ ਕਿ ਉਹਨੂੰ ਪ੍ਰੋਲੋਂਗ ਕੀਤਾ ਜਾਵੇ ਤਾਂ ਕਿ ਜਿਹੜੀ ਐੱਸ ਆਈ ਟੀ ਦੇ ਹੱਥ ਜਿਹੜੀ ਇਸ ਵਕਤ ਗੇਮ ਨਾ ਆਵੇ। ਸੀ ਬੀ ਆਈ ਤੋਂ ਕੇਸ ਵਾਪਸ ਲੈਣ ਦੇ ਵਿੱਚ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਕੋਈ ਭੂਮਿਕਾ ਨਿਭਾ ਸਕਦੇ ਆ? ਬਿਲਕੁਲ, ਜੋ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਬਿਲਕੁਲ ਨਹੀਂ ਨਿਭਾ ਸਕਦੇ। ਤੇ ਤੁਸੀਂ ਅਕਾਲੀ ਦਲ ਦਾ ਵਫਦ ਜਿਹੜਾ ਬਤੌਰ ਜਾਣਨਾ, ਤੁਸੀਂ ਕਦੇ ਗ੍ਰਹਿ ਮੰਤਰੀ ਕੋਲ ਜਾਂਦੇ ਹੋ, ਕਦੇ ਤੁਸੀਂ ਕਿਸੇ ਹੋਰ ਮੰਤਰੀ ਕੋਲ ਜਾਂਦੇ ਹੋ, ਉਹੋ ਜਿਹਾ ਵਫਦ ਲੈ ਕੇ ਤੁਸੀਂ ਜਾ ਸਕਦੇ ਹੋ ਕਿ ਸੀ ਬੀ ਆਈ ਤੋਂ ਕੇਸ ਵਾਪਸ ਲਿੱਤਾ ਜਾਵੇ? ਕਿਉਂਕਿ ਪੰਜਾਬ ਪੁਲਿਸ ਤਾਂ ਬਹੁਤ ਭਰੋਸੇਯੋਗ ਹੈ ਨਾ ਤੁਹਾਡੇ ਮੁਤਾਬਕ, ਤੁਸੀਂ ਤਾਂ ਹਮੇਸ਼ਾ ਕਹਿੰਦੇ ਸੀ ਕੰਪੀਟੈਂਟ ਆ ਉਹ, ਅਤੇ ਐੱਸ ਆਈ ਟੀ ਦਾ ਗਠਨ ਕੀਤਾ ਸੀ, ਤਾਰਾਂ ਤੁਸੀਂ ਜੋੜੀਆਂ, ਤੁਸੀਂ ਹਮੇਸ਼ਾ ਦਾਅਵਾ ਕਰਦੇ ਹੋ। ਦੇਖੋ ਕੇ ਪੀ ਜੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਨਸਟੀਟਿਊਸ਼ਨਲ ਹੁੰਦੀਆਂ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜੁਡੀਸ਼ੀਅਲ ਹੁੰਦੀਆਂ। ਸੁਪਰੀਮ ਕੋਰਟ ਦੀਆਂ ਬਹੁਤ ਹੀ ਕਲੀਅਰ ਗਾਈਡਲਾਈਨਸ ਹੈਗੀਆਂ ਕਿ ਸੀ ਬੀ ਆਈ ਜਿਹੜੀ ਹੈਗੀ ਆ ਉਹ ਕਿਸੇ ਜਾਂਚ ਨੂੰ ਵਾਪਸ ਕਰੇ ਜਾਂ ਨਾ ਕਰੇ। ਬਿਲਕੁਲ ਇਹਦੇ 'ਤੇ ਬਹੁਤ ਸਾਰਾ ਲਾਅ ਆਇਆ ਵਾ ਹੈਗਾ ਕਿ ਸੀ ਬੀ ਆਈ ਤੋਂ ਜਾਂਚ ਬਿਲਕੁਲ ਵਾਪਸ ਨਹੀਂ ਜਾਣੀ ਹੈਗੀ। ਇਹ ਤੁਹਾਨੂੰ ਹੁਣ ਵਕੀਲੀ ਹੁਣ ਸੂਟ ਕਰਦੀ ਵੀ ਤੁਹਾਨੂੰ ਵਕਾਲਤ ਵਾਲੀ ਲਾਈਨ ਹੁਣ ਸੂਟ ਕਰਦੀ ਪਈ ਹੈ ਕਿਉਂਕਿ ਇੱਕ ਕੇਸ ਦੇ ਵਿੱਚ ਫੈਸਲਾ ਆਇਆ ਸੁਪਰੀਮ ਕੋਰਟ ਦਾ। ਹੁਣ ਤੁਹਾਨੂੰ ਇਹ ਸੂਟ ਕਰਨ ਲੱਗ ਪਿਆ? ਪਹਿਲਾਂ ਤੁਹਾਨੂੰ ਮੈਂ ਪਹਿਲਾਂ ਤੁਹਾਡੇ ਤੋਂ ਜਵਾਬ ਮੰਗਦਾ ਰਿਹਾ, ਉਹ ਤੇ ਜਵਾਬ ਨਹੀਂ ਦਿੱਤਾ। ਦੇਖੋ ਮੈਂ ਤੁਹਾਨੂੰ ਨਾਲ ਟੈਕਨੀਕਲ ਗੱਲ ਦੱਸਤੀ ਸਾਰੀ ਦੀ ਸਾਰੀ। ਇਸ ਕਰਕੇ ਤੁਸੀਂ ਐਂ ਕਹਦੋ ਨਾ ਵੀ ਅਸੀਂ ਮਜਬੂਰ ਆ, ਇਹ ਤਾਂ ਅਸੀਂ ਬਿਲਕੁਲ ਕੋਈ ਸਾਡੀ ਮਜਬੂਰੀ ਨਹੀਂ ਹੈਗੀ। ਅਸੀਂ ਅੱਜ ਕਹਿ ਰਹੇ ਆ, ਸਭ ਤੋਂ ਉੱਪਰ ਇਹ ਗੱਲ ਕਹਿ ਰਹੇ ਆ ਕਿ ਕਿਸੇ ਵੀ ਸੁਪਰੀਮ ਕੋਰਟ ਦੇ ਜੱਜ ਦੀ ਜਿਹੜੀ ਹੈਗੀ ਆ ਉਸ ਦੀ ਜਿਹੜਾ ਹੈਗਾ ਕਮਿਸ਼ਨ ਬਣਾ ਦਿੱਤਾ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਿਟਿੰਗ ਜੱਜ ਤੋਂ ਕਰਵਾ ਲਿੱਤੀ ਜਾਵੇ ਇਨਕੁਆਇਰੀ। ਸਾਡੇ ਖਿਲਾਫ ਜੇ ਕੋਈ ਕਾਰਵਾਈ ਬਣਦੀ ਹੈ ਬਿਲਕੁਲ ਅਸੀਂ ਦੋਹੇ ਹੱਥ ਬੰਨ ਕੇ ਜਿਹੜੇ ਹੈਗੇ ਆ ਦੋਸ਼ੀ ਬਣਨ ਲਈ ਤਿਆਰ ਹੈਗੇ। ਅਕਾਲੀ ਦਲ ਤਾਂ ਕਹਿ ਰਿਹਾ ਕਿ ਜਦੋਂ ਸੀ ਬੀ ਆਈ ਨੂੰ ਇੱਕ ਵਾਰੀ ਕੇਸ ਸੌਂਪ ਦਿੱਤਾ ਜਾਵੇ ਤਾਂ ਫਿਰ ਸੀ ਬੀ ਆਈ ਚਾਹਵੇ ਜਾਂ ਨਾ ਚਾਹਵੇ ਇਹ ਉਹਦੀ ਮਰਜ਼ੀ 'ਤੇ ਨਿਰਭਰ ਕਰਦਾ ਹੈਗਾ। ਇਸ ਵਿੱਚ ਅਕਾਲੀ ਦਲ ਦਾ ਕੀ ਰੋਲ ਹੈ? ਦੇਖੋ ਅਕਾਲੀ ਦਲ 15 ਦੀ ਘਟਨਾ ਹੈ। ਦੇਖੋ ਅਕਾਲੀ ਦਲ ਨੇ ਅੱਜ ਤੱਕ ਇੱਕ ਵਾਰ ਵੀ, ਤੁਸੀਂ ਇਹਨਾਂ ਦੇ ਪ੍ਰਧਾਨ ਤੋਂ ਪੁੱਛ ਲਓ ਜਾਂ ਕਿਸੇ ਇਹਨਾਂ ਦੇ ਸੀਨੀਅਰ ਲੀਡਰ ਨੇ, ਅੱਜ ਤੱਕ ਕਦੇ ਇੱਕ ਵਾਰ ਨਹੀਂ ਕਿਹਾ ਵੀ ਡੇਰੇ ਨੇ ਇਹ ਕਰਾਇਆ ਸਾਰਾ ਕੁਛ। ਹਾਲਾਂਕਿ ਹਰ ਇੱਕ ਚੀਜ਼ ਸਾਹਮਣੇ ਆ ਗਈ, ਹਰ ਇੱਕ ਚੀਜ਼ ਕਲੀਅਰ ਹੈ, ਕੰਧ 'ਤੇ ਲਿਖਿਆ ਪਿਆ ਵੀ ਡੇਰੇ ਨੇ ਕਰਾਇਆ ਸਾਰਾ ਕੁਛ। ਅੱਜ ਤੱਕ ਇਹਨਾਂ ਦੇ ਕਦੇ ਪ੍ਰਧਾਨ ਨੇ ਜਾਂ ਕਿਸੇ ਨੇ ਕੋਈ ਸਟੇਟਮੈਂਟ ਦਿੱਤੀ ਹੈ, ਇਹਨਾਂ ਦਾ ਔਨ ਰਿਕਾਰਡ ਘਟਾ ਲਓ ਵੀ ਇਹਨਾਂ ਨੇ ਕਿਹਾ ਹੋਵੇ ਡੇਰੇ ਨੂੰ ਬੁਲਾ ਕੇ ਉਹਨੂੰ ਪੁੱਛਗਿੱਛ ਕਰਨੀ ਚਾਹੀਦੀ। ਇਹਨਾਂ ਨੇ ਕਦੇ ਇਹਨਾਂ ਦੇ ਬੰਦੇ ਨੇ ਕਿਸੇ ਨੇ ਵੀ ਅਕਾਲੀ ਦਲ ਨੂੰ ਚਾਹੀਦਾ ਸੀ ਪਟੀਸ਼ਨ? ਦੇਖੋ ਤੁਹਾਡੇ ਤੋਂ ਇਹ ਸਵਾਲ ਵੀ ਪੁੱਛਿਆ ਜਾਵੇਗਾ ਭਿੰਦਰ ਸਿੰਘ ਗੋਰਾ, ਕਿ ਤੁਸੀਂ ਡੇਰਾ ਮੁਖੀ ਨਾਲ ਉਸ ਬਲਾਤਕਾਰੀ ਰਾਮ ਰਹੀਮ ਨਾਲ ਕੋਈ ਨਿੱਜੀ ਕਿਹੜੇ ਕੱਢਣੀ ਹੈ, ਇਸ ਲਈ ਤੁਸੀਂ ਇਸ ਮੁੱਦੇ ਨੂੰ ਵਰਤ ਰਹੇ ਹੋ? ਤੁਹਾਡੇ ਤੋਂ ਇਹ ਸਵਾਲ ਪੁੱਛਿਆ ਜਾਊਗਾ? ਮੇਰੀ ਗੱਲ ਸੁਣੋ, ਪਹਿਲਾਂ ਆਪਦੀ ਜਾਨ ਨੂੰ ਖਤਰੇ 'ਚ ਰੱਖ ਕੇ ਕੋਈ ਕਿਹੜ ਨਹੀਂ ਕੱਢਣਾ ਚਾਹੁੰਦਾ, ਕੋਈ ਮੇਰੀ ਕਿਹੜ ਵਾਲੀ ਗੱਲ ਨਹੀਂ। ਠੀਕ ਹੈ, ਕਿਹੜਾ ਉਹਨਾਂ ਨਾਲ ਹੋਰਾਂ ਨਾਲ ਵੀ ਬਥੇਰੀਆਂ ਕਿਸੇ ਨੇ ਹੋਰ ਨਾ ਪਾਈ। ਦੇਖੋ ਅਸੀਂ ਸਿੱਖ ਹੈ, ਸੱਚੇ ਅਸੀਂ ਸਿੱਖ ਹੈ। ਦੇਖੋ
कि सुखबीर बादल नूं पता नहीं, जे भुपिंदर सिंह गोरा नूं पता, सोनू के पी जी पता है, सब नूं पता है भी डेरे ने कराया है, सुखबीर बादल नूं नहीं पता, अकाली दल नूं नहीं पता, आम आदमी नूं पुछ लो, आम आदमी ने कदे भी इन्हां ने कदे एक वारी कहा भी डेरे नूं लिया के उहदी पुछताछ करो, गुरमीत राम दी लिया के पुछो, ये की कहिंदे आ अकाली दल नूं फड़ो जी, अकाली दल ते करो, मैं ना भी जिन्हें कराया पहले जड़ उहदी फड़ लो, फिर उह दसूगा भी किहने कराया, गुरमीत राम नूं क्यों नहीं फड़दे, तुसीं गल की है कि पंथ नूं खतरे वाली गल हैगी, हुण कैप्टन अमरिंदर सिंह तों पंथ नूं खतरा जां बादल परिवार तों पंथ नूं खतरा? देखो मैं तां इह देखो पंथ नूं खतरा अज क्यों नहीं, वोटां दी राजनीति है, देखो अज ठीक है भी इलैक्शन आ के असीं आपां कहिंदे वोटां दी, सिर्फ क्यों नहीं अकाली दल डर रहा, अकाली दल सिर्फ यही कहिंदी कर रहा, कैप्टन अमरिंदर सिंह तों पंथ नूं खतरा हैगा कोई कि नहीं? ਕੈਪਟਨ ਅਮਰਿੰਦਰ ਸਿੰਘ ਤੋਂ ਕੋਈ ਖਤਰਾ? ਕੋਈ ਖਤਰਾ ਨਹੀਂ, ਸਿਰਫ ਅਕਾਲੀ ਦਲ ਤੋਂ ਪੰਥ ਤੋਂ ਖਤਰਾ ਨਹੀਂ? ਮੈਂ ਇੱਕ ਗੱਲ ਕਰਦਾ, ਅਕਾਲੀ ਦਲ ਤੋਂ ਮੇਰੀ ਇੱਕ ਗੱਲ ਦਾ, ਮੈਂ ਜਿਹੜੀ ਜਵਾਬ ਪੁੱਛਦਾ, ਮੈਂ ਤਾਂ ਇਹ ਪੁੱਛਦਾ, ਧਾਮੀ ਜੀ ਬੈਠੇ ਆ ਤੁਹਾਡੇ ਚੈਨਲ 'ਤੇ, ਇੱਕ ਅੱਧਾ ਜਵਾਬ ਦੇ ਦੇਣ ਵੀ ਇਹਨਾਂ ਨੇ ਅੱਜ ਤੱਕ ਕਿਉਂ ਨਹੀਂ ਰਾਮ ਰਹੀਮ ਬਾਰੇ ਗੱਲ ਕੀਤੀ, ਕਿਉਂ ਨਹੀਂ ਇਹਨਾਂ ਨੇ ਅੱਜ ਤੱਕ ਪ੍ਰੈਸ 'ਚ ਲਿਆਂਦੀ, ਕਿਉਂ ਨਹੀਂ ਇਹਨਾਂ ਨੇ ਹਾਈ ਕੋਰਟ ਪਹੁੰਚੇ, ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਰਾਮ ਰਹੀਮ ਦੀ ਪੁੱਛਦਾ ਸੋਵੇ, ਧਿਰ ਬਣਨਾ ਚਾਹੀਦਾ, ਇਹ ਰਲੇ ਆ ਨਾ ਧਾਨੀ ਸਾਹਿਬ, ਤੁਸੀਂ ਰਲੇ ਹੋਏ ਹੋ ਇਸ ਲਈ ਧਿਰ ਨਹੀਂ ਬਣਦੇ, ਬਿਲਕੁਲ ਨਹੀਂ ਰਲੇ ਵੇ। ਦੇਖੋ ਸਾਨੂੰ ਕਾਂਗਰਸ ਵੀ, ਸਾਨੂੰ ਗੋਰਾ ਜੀ ਵੀ, ਸਾਨੂੰ ਆਮ ਆਦਮੀ ਪਾਰਟੀ ਵੀ ਦੋਸ਼ੀ ਬਣਾ ਰਹੀ ਹੈ, ਸਾਨੂੰ ਦੋਸ਼ੀ ਇਹ ਕਹਿ ਕਹਿ ਕੇ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਦੋਸ਼ੀ ਬਣਾਇਆ ਪਿਆ, ਇੱਕ ਦੋਸ਼ੀ ਜਿਹੜਾ ਹੈਗਾ ਕੀ ਡਿਮਾਂਡ ਕਰ ਸਕਦਾ? ਅਸੀਂ ਤਾਂ ਇਹ ਗੱਲ ਕਹਿੰਦੇ ਹੈਗੇ ਹਾਂ, ਅਸੀਂ ਸਾਰੀ ਜਿਹੜੀ ਹੈਗੀ ਆ ਸਰਵ ਮਤਲਬ ਜਿਹੜੀ ਹੈਗੀ ਆ ਸਾਰੀ ਦੀ ਇੱਕ ਗੱਲ ਮੁਕਾਤੀ ਕਿ ਸੁਪਰੀਮ ਕੋਰਟ ਦੇ ਜੱਜ ਨੂੰ ਲਾ ਕੇ ਜਿਹੜਾ ਹੈਗਾ ਸਾਰੇ ਦੀ ਜਾਂਚ ਕਰਾ ਦਿੱਤੀ ਜਾਵੇ, ਜੇ ਅਸੀਂ ਦੋਸ਼ੀ ਹੈਗੇ ਆ ਜਾਂ ਰਾਮ ਰਹੀਮ ਦੋਸ਼ੀ ਹੈਗਾ ਤਾਂ ਸਾਰੇ ਜ਼ਿੰਮੇਵਾਰ ਜਿਹੜਾ ਹੋਊਗਾ ਉਹਨੂੰ ਕਰਿਆ ਜਾਵੇ। ਤੁਸੀਂ ਸੀਬੀਆਈ ਜਾਂਚ ਦੀ ਮੁਖਾਲਫਤ ਕਰਦੇ ਹੋ ਇਹਦਾ ਮਤਲਬ? ਸੁਪਰੀਮ ਕੋਰਟ ਦੇ ਜੱਜ ਤੋਂ, ਸਿਟਿੰਗ ਜੱਜ ਤੋਂ ਜਾਂਚ ਹੋਣੀ ਚਾਹੀਦੀ ਕਿ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ? ਨਹੀਂ, ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ। ਤੁਹਾਨੂੰ ਭਰੋਸਾ ਸੁਪਰੀਮ ਕੋਰਟ ਦੀ ਸਿਟਿੰਗ ਜੱਜ ਤੇ ਹੈ? ਬਿਲਕੁਲ। ਸੀਬੀਆਈ ਤੇ ਹੈ ਜਾਂ ਨਹੀਂ ਹੈ? ਨਹੀਂ, ਫਿਰ ਉੱਥੇ ਤੁਸੀਂ ਉਹ ਕੁਐਸਚਨ ਪਹਿਲੇ ਵਾਲਾ ਕਰਨਾ ਦੀ ਕੋਸ਼ਿਸ਼ ਕਰ ਰਹੇ ਆ, ਕਿਉਂ ਨਾ ਕਰਾਂ ਸਵਾਲ ਤੁਹਾਨੂੰ? ਅਸੀਂ ਮੇਤੋਂ ਕਿਉਂ ਕਹਾ ਰਹੇ ਆ ਤੁਸੀਂ ਸੀਬੀਆਈ? ਮੈਂ ਕਹਿੰਦਾ ਵੀ ਉਹ ਜਿਹੜੀ ਏਜੰਸੀ ਹੈਗੀ ਆ, ਚਾਹੇ ਉਹ ਸੀਬੀਆਈ ਹੈਗੀ ਆ, ਚਾਹੇ ਉਹ ਸਿੱਟ ਹੈਗੀ ਆ, ਚਾਹੇ ਉਹ ਪੰਜਾਬ ਪੁਲਿਸ ਹੈਗੀ ਆ, ਕੋਈ ਵੀ ਹੈਗਾ ABC, ਅਸੀਂ ਕਹਿੰਦੇ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਜੇ ਅਸੀਂ ਦੋਸ਼ੀ ਹੈਗੇ ਤਾਂ ਸਾਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਤੁਸੀਂ ਸੱਚੇ ਹੋ ਤੁਸੀਂ ਖੁੱਲ ਕੇ ਕਹੋ ਨਾ, ਦੇਖੋ ਖੁੱਲ ਕੇ ਕਹੋ ਵੀ ਸੀਬੀਆਈ ਜਾਂਚ ਸਾਨੂੰ ਨਹੀਂ ਚਾਹੀਦੀ, ਮੁਖਾਲਫਤ ਕਰੋ। ਕੇਪੀ ਜੀ ਭੁੱਲੇ ਵੇ ਤੁਸੀਂ ਵੀ ਨਹੀਂ ਹੈਗੇ ਕਿ ਜਾਣ ਬੁੱਝ ਕੇ ਜਦੋਂ ਇਲੈਕਸ਼ਨ ਦਾ ਟਾਈਮ 4-22 ਇਲੈਕਸ਼ਨਾਂ ਦਾ ਟਾਈਮ ਆਇਆ ਤਾਂ ਜਿਹੜਾ ਹੈਗਾ ਸੁੱਤੇ ਪਏ ਜਿਹੜੇ ਹੈਗੇ ਕੈਪਟਨ ਸਾਹਿਬ ਜਾਗ ਪਏ, ਹੁਣ ਉਹਨਾਂ ਨੂੰ ਬਰਗਾੜੀ ਯਾਦ ਆ ਗਿਆ, ਹੁਣ ਉਹਨਾਂ ਨੂੰ ਬੇਅਦਬੀ ਯਾਦ ਆ ਗਈ। ਪਹਿਲਾਂ ਉਹ ਮੈਂ ਕਹਿੰਦਾ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਦਾ ਕਿਸੇ ਇੱਕ ਅਖਬਾਰ ਦਾ ਕਿਸੇ ਇੱਕ ਧਾਨੀ ਸਾਹਿਬ ਤੁਹਾਡੀ ਗੱਲ ਮੰਨ ਕੇ ਅੱਗੇ ਤੁਰਦਾ, ਜਿਹੜੀ ਕੋਰਟ ਵਿੱਚ ਕਾਰਵਾਈ ਹੋ ਰਹੀ ਹੈ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਨਾਲ ਹੋ ਰਹੀ ਹੈ? ਬਿਲਕੁਲ ਸਾਰੀ ਸਿਆਸਤ ਖੇਡੀ ਜਾ ਰਹੀ ਹੈ। ਜਿਹੜੀ ਕੋਰਟ ਵਿੱਚ ਮੋਹਾਲੀ ਕੋਰਟ 'ਚ ਕਾਰਵਾਈ ਹੋ ਰਹੀ ਹੈ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਕਰ ਰਹੀ ਹੈ? ਨਹੀਂ ਨਹੀਂ, ਦੇਖੋ ਮੈਂ ਇਹ ਕਹਿਣਾ ਕਿ ਜਿਹੜੀ ਮੋਹਾਲੀ ਕੋਰਟ ਦੇ ਵਿੱਚ ਹੋਇਆ ਉਸ ਦੀ ਅਸੀਂ ਹੀ ਵਿਰੋਧਤਾ ਕੀਤੀ ਹੈ ਕਿ ਜਿਹੜੀ CBI ਨੇ ਜਿਹੜੀ ਹੈਗੀ ਹੈ ਇਹ ਰਿਪੋਰਟ ਭਰੀ ਹੈਗੀ ਹੈ, ਉਹਨੂੰ ਬੰਦ ਕਰਨ ਵਾਲੀ ਕਲੋਜ਼ਰ ਰਿਪੋਰਟ ਭਰੀ ਹੈਗੀ ਆ, ਉਹ ਗਲਤ ਭਰੀ ਹੈਗੀ ਆ, ਉਸ ਨੂੰ ਚੈਲੰਜ ਅਸੀਂ ਉਹ ਕਰਿਆ, ਕੈਪਟਨ ਸਾਹਿਬ ਨੇ ਨਹੀਂ ਕਰਿਆ। ਔਰ ਕੈਪਟਨ ਸਾਹਿਬ ਨੇ ਇਹ ਵੀ ਚੈਲੰਜ ਕੀਤਾ ਕਲੋਜ਼ਰ ਰਿਪੋਰਟ ਆ ਸਰਕਾਰ ਨੂੰ ਨਾ ਮਿਲੇ, ਇਹ ਵੀ ਚੈਲੰਜ ਕੀਤਾ ਸੀ? ਨਹੀਂ, ਇਹ ਕਰਨ ਦੀ ਲੋੜ ਹੀ ਨਹੀਂ ਹੈਗੀ। ਹੂ ਇਜ਼ ਸਰਕਾਰ? ਦੇਖੋ ਉਹ ਪਹਿਲੇ ਦਿਨ ਕੁਝ ਹੈ ਹੀ ਨਹੀਂ, ਬਿਲਕੁਲ ਨਹੀਂ ਹੈਗੀ। ਬਸ ਠੀਕ ਹੈ, ਸਭ ਸਮਝ ਗਿਆ। ਮੈਂ ਲੋਕਾਂ ਨੂੰ ਬਿਲਕੁਲ ਜੱਜ ਨੇ ਕਿਹਾ, ਜੱਜ ਨੇ ਕਿਹਾ ਕਿ ਸਟੇਟ ਗਵਰਨਮੈਂਟ ਹੈਜ਼ ਨੋ ਰਾਈਟ ਬਿਕੋਜ਼ ਦੇ ਆਰ ਸਟ੍ਰੈਂਜਰ ਟੂ ਦਾ ਕੇਸ। ਬਹੁਤ ਸਾਰੇ ਸਵਾਲ ਹੈਗੇ ਜਹਿਨ ਦੇ ਵਿੱਚ, ਤੁਹਾਡੇ ਜਹਿਨ ਦੇ ਵਿੱਚ ਵੀ ਹੋਣਗੇ, ਹੋ ਸਕਦਾ ਮੈਂ ਸਾਰੇ ਸਵਾਲ ਨਾ ਪੁੱਛ ਸਕਾਂ, ਪਰ ਜਿੰਨਾ ਵਕਤ ਹੈਗਾ ਉਹਨੇ ਸਵਾਲ ਪੁੱਛੂਗਾ ਜ਼ਰੂਰ, ਕਿਉਂਕਿ ਤੁਸੀਂ ਤੇ ਅਸੀਂ ਜੇ ਰਲ ਕੇ ਇਸ ਬਾਰੇ ਸਵਾਲ ਨਾ ਕੀਤੇ ਤਾਂ ਸ਼ਾਇਦ ਸਰਕਾਰਾਂ ਜਿਹੜੀਆਂ ਬੋਲੀਆਂ ਬਣ ਕੇ ਰਹਿਣਗੀਆਂ, ਅਤੇ ਸਰਕਾਰ ਜਦੋਂ ਬੋਲੀ ਹੁੰਦੀ ਉਦੋਂ ਸਵਾਲ ਪੁੱਛਣੇ ਪੈਂਦੇ। ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਸਵਾਲ। ਅਸੀਂ ਇਹ ਪੁੱਛ ਰਹੇ ਹਾਂ ਬੇਅਦਬੀ ਜਾਂਚ ਦੇ ਨਾਂ 'ਤੇ ਪੰਜਾਬ ਦੀ ਆਵਾਮ ਨੂੰ ਕੌਣ ਪੰਬਲ ਭੂਸੇ 'ਚ ਪਾ ਰਿਹਾ? ਸਤਿ ਸ਼੍ਰੀ ਅਕਾਲ ਜੀ। ਰਾਮ ਰਹੀਮ ਤੋਂ ਹਜੇ ਵੀ ਸਿਆਸਤ ਨੂੰ ਡਰ ਲੱਗਦਾ? ਰਾਮ ਰਹੀਮ ਤੋਂ ਸਿਆਸਤ ਨੂੰ ਹੁਣ ਵੀ ਡਰ ਲੱਗਦਾ ਹੈ, ਸਿਆਸਤ ਚਾਹੇ ਕਿਸੇ ਵੀ ਧਿਰ ਦੀ ਹੋਏ, ਕਿਉਂਕਿ ਉਹਦੇ ਜਿਹੜੀ ਵੋਟ ਪਾਵਰ ਹੈਗੀ ਹੈ ਉਹਦਾ ਵੋਟ ਬੈਂਕ ਜਿਹੜਾ ਹੈਗਾ ਮੋਰਲੈਸ ਅੱਜ ਦੀ ਤਰੀਕ ਦੇ ਵਿੱਚ ਵੀ ਇੰਟੈਕਟ ਹੈਗਾ ਹੈ। ਇਹ ਗੱਲ ਕਰਦਾ ਹੋਇਆ ਮੈਂ ਥੋੜ੍ਹੀ ਜਿਹੀ ਗੱਲ ਦੋ ਸੈਂਟੈਂਸ ਪੰਜਾਬੀ 'ਚ ਵੀ ਗੱਲ ਕਰਨਾ ਚਾਹੁੰਦਾ ਹੈਗਾ। ਇੰਡੀਆ ਦੇ ਵਿੱਚ ਕੋਨਸਟੀਟਿਊਸ਼ਨਲ ਪ੍ਰੋਬਲਮ ਜਾਂ ਕ੍ਰਾਈਸਿਸ ਪਹਿਲੀ ਵਾਰੀ ਖੜ੍ਹਾ ਨਹੀਂ ਹੋਇਆ ਹੈਗਾ। ਜਿਹੜੀ CBI ਨੂੰ ਇਨਕੁਆਇਰੀ ਗਈ ਹੈਗੀ ਹੈ ਉਹ ਸਿਰਫ ਇੱਕ ਸਪੈਸੀਫਿਕ ਪੱਖ ਲਈ ਗਈ ਹੈਗੀ ਹੈ, ਕੋਈ ਵੀ
सवाल नहीं है, कोई रीजन नहीं है कि पंजाब सरकार की एस आई टी जी है वो अगे ना वधे ते जा करके अपना जिहड़ा चलान पुटअप कोर्ट दे विच ना करे। जे बाद दे विच कोई कॉन्स्टिट्यूशनल क्राइसिस कहिंदे हैगे कि जिहड़ा सुप्रीम कोर्ट दे हुक्मां दे खिलाफ हैगा, हुण ते साडे कोल मैं थोड़ा समझाउणा शशिकांत जी, जिहड़ी पंजाब पुलिस की एस आई टी है, पंजाब सरकार की एस आई टी है जिहड़ी ओह जांच कर रही हैगी गोलीकांड की जांच बीएसबी दे नाल जुड़दी है जाके। तुहानूं लगदा है, तुहानूं लगदा कि सरकार है जिहड़ा आपदी स्किन सेव करन दे लई इहो जी बयानबाजी करदी पई है? सरकार अपनी स्किन सेव करन लई इक दूजे दे नाल दोस्ती निभाउण लई इह गल कर रही हैगी। जबकि जिहड़ी पंजाब सरकार की एस आई टी है, पंजाब पुलिस की एस आई टी है, वो इस केस नूं क्रैक कर सकती है, वो इस केस नूं क्रैक कर सकती है लीगली। क्रैक करके जे कोई बाद दे विच सवाल आंदा हैगा कि सुप्रीम कोर्ट दे डिसीजन दे खिलाफ हैगा, वी हैव गॉट अ कॉन्स्टिट्यूशनल बेंच इन द सुप्रीम कोर्ट। इहदा मतलब सीबीआई केस, सीबीआई तो केस वापस लैण दी मंग है जिहड़ी वो बिना गल तों कीती जा रही है, जानबूझ के उलझा जा। वो भी एक सियासी स्टेप हैगा मेरे विचार दे विच। कोई भी सवाल नहीं हैगा कि पंजाब सरकार दी जिहड़ी एस आई टी हैगी इनक्वायरी नहीं कर सकती है, इनक्वायरी करके उन्होंने चलान पुटअप करना चाहिए, बाकी वो सुप्रीम कोर्ट के फैसले विच हैगा। बूटा सिंह बराकी, ये सारी सियासी बयानबाजी है ते बेलोड़ी बयानबाजी है। पंजाब पुलिस जी एस आई टी है वो समर्थ है कि वाया वो सारा केस चेक करते करते इस केस से आ सकती है? नहीं आ सकती। सी ओ एस सैट जी पंजाब गवर्नमेंट की हैगी आपकी इनकुरी कर सकती है, पर जे आप पैरलर इनकुरीज या इनवैसिगेशन दो चलनगियां, दो रिपोर्टा आनगियां, एक कुछ होर कहूगी एक दूजी कुछ नहीं। जो गोलीकांड के तार है जो इतने जाके जुड़ते हैं बेनिफिट ऑफ डाउट्स दोषियों मिलना ही मिलना, उन्होंने दोनों रिपोर्टा लिया के मूहरे रख देनिया, कौम न्याय नहीं मिलना है बेअदबी का। जे मल्टीपल इन्वेस्टिगेशन होणगियां जदों कोर्ट के सामने जाने संखेप जिहा जवाब दिओ मैनूं। जिहड़ा सवाल हुण शशिकांत जी हरां ने चुक्या हैगा कि जिहड़ी पंजाब पुलिस एस आई टी हैगी वो केस तक पहुँच सकती हैगी, तुसीं सहमत हो इस दलील दे नाल वी सीबीआई वाला जानबूझ के रोला पाया जा रहा? देखो पहली गल जिहड़ी बरागी साहब ने जवाब दिता हैगा ना, एज ए लीगल माइंड दा बिल्कुल क्लीयर हैगा कि एट ए टाइम दो जिहड़ियां हैगियां एजेंसीज़ जिहड़ियां हैगियां इक काज ऑफ एक्शन ते जिहड़ियां हैगियां इन्वेस्टिगेशन नहीं कर सकदियां। कॉजेस ऑफ एक्शन आर डिफरेंट सर। नो, मेरी गल सुनो, इंटरलिंक वाली गल करते हैं, बट फैक्ट्स आर सेम इंटरलिंक्ड हैगी है, द रिपोर्ट भी इंटरलिंक्ड हैगी है। कॉन्स्टिट्यूशनल देखो इस हिसाब नाल तां फिर जिहड़ा हैगा सीआरपीसी बदल नाल ही गल हो जूगी सारी दी सारी। देखो इन्ना सौखा नहीं हैगा, सवाल यह हैगा श्रोमणी अकाली दल लास्ट दे विच इक्को गल मैं कहना कि यह चाहुंदा हैगा कि श्री गुरु ग्रंथ साहब की जिहड़ी बेअदबी हुई है उहदे दोषियों नूं सज़ा मिलनी चाहिए है, चाहे वह कोई हो, चाहे वह कोई होवे ते चाहे सीबीआई उन्हां दोषियों नूं फड़े, चाहे पंजाब पुलिस की एस आई टी फड़े, बिना गल तो एक सवाल जो मेरे जहन दे विच आ गया, शायद सामने बैठे दर्शकों के जहन विच भी आता होगा, जी अगली बार तुहाडी सरकार आउंदी है ਤੁਸੀਂ ਸੀਬੀਆਈ ਤੋਂ ਕੇਸ ਵਾਪਸ ਲੈ ਲਓਗੇ ਕਿਉਂਕਿ ਪੰਜਾਬ ਪੁਲਿਸ ਤੁਹਾਡੇ ਅੰਡਰ ਹੋਊਗੀ, ਚੰਗੀ ਤਰ੍ਹਾਂ ਤੁਸੀਂ ਜਾਂਚ ਕਰਵਾ ਸਕਦੇ ਹੋ, ਇਹਦਾ ਪੋਸੀਬਲ ਹੈ? ਫਿਰ ਉਹੀ ਗੱਲ ਤੁਸੀਂ ਇਹ ਗੱਲ ਕਹੀ ਨਹੀਂ ਸਕਦੇ ਕਿਉਂਕਿ ਇਹ ਮੈਟਰ ਹੈ ਜਿਹੜਾ ਹੈਗਾ ਸਰਕਾਰ ਨਹੀਂ ਹੋਣੀ, ਨਹੀਂ ਕਨਸਟੀਟਿਊਸ਼ਨਲ ਮੈਟਰ ਹੈਗਾ। ਅੱਛਾ ਕਿਸ ਚੀਜ਼ ਨੂੰ ਤੁਸੀਂ ਜਿਹੜਾ ਹੈਗਾ ਉਹ ਕਨਸਟੀਟਿਊਸ਼ਨਲ ਸੀਬੀਆਈ ਤੋਂ ਕੇਸ ਵਾਪਸ ਨਹੀਂ ਲੈ ਸਕਦੇ? ਬਿਲਕੁਲ ਨਹੀਂ ਲੈ ਸਕਦੇ, ਸੁਪਰੀਮ ਕੋਰਟ ਦੇ ਆਰਡਰ ਹੈ। ਸਰਕਾਰ ਝੂਠ ਬੋਲਦੀ ਪਈ ਹੈ? ਨਹੀਂ ਨਹੀਂ ਸੁਪਰੀਮ ਕੋਰਟ ਬਿਲਕੁਲ, ਸਰਕਾਰ ਕਹਿ ਰਹੀ ਹੈ ਵਿਧਾਨ ਸਭਾ ਦੀ ਮਾਨ ਹਾਨੀ ਹੈ, ਇਹ ਸੁਰਜਿੰਦਰ ਸਿੰਘ ਰੰਧਾਵਾ ਦਾ ਵੀ ਬਿਆਨ ਹੈ। ਮੈਂ ਤੁਹਾਨੂੰ ਬਿਲਕੁਲ ਪਹਿਲੀ ਗੱਲ ਕਹਿਤੀ ਵੀ ਇਹ ਲੋਕਾਂ ਦਾ ਬੇਵਕੂਫ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਇਹ ਗੱਲਾਂ ਕਹਿ ਰਹੇ ਹੈਗੇ ਆ, ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਇਹ ਬਿਆਨ ਦਾਗਦੇ ਨੇ। ਗੋਰਾ ਜੀ, ਤੁਸੀਂ ਸੀਬੀਆਈ ਤੋਂ ਜਾਂਚ ਵਾਪਸ ਲੈਣ ਦੀ ਮੰਗ ਤੁਸੀਂ ਵੀ ਕਰਦੇ ਪਏ ਹੋ, ਇਹ ਕਹਿ ਰਹੇ ਕਿ ਜਾਣਬੁੱਝ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਤੁਹਾਡੀ ਪਟੀਸ਼ਨ ਦੇ ਵਿੱਚ ਇੰਨਾ ਦਮ ਹੈਗਾ ਜਾਂ ਤੁਸੀਂ ਵੀ ਸਰਕਾਰ ਵਾਂਗੂ ਬੇਵਕੂਫ ਹੀ ਬਣਾ ਰਹੇ ਹੋ? ਦੇਖੋ ਸਾਡੀ ਅਸੀਂ ਇੱਥੇ ਜਿਹੜੀ ਕਾਂਗਰਸ ਦੀ ਸਰਕਾਰ ਹੈ ਜਾਂ ਪੰਜਾਬ ਪੁਲਿਸ ਹੈ ਉਹ ਅਸੀਂ ਉਹਨਾਂ 'ਤੇ ਤਾਂ ਭਰੋਸਾ ਕਰ ਰਹੇ ਹਾਂ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਹੈ ਕਿ ਵੀ ਜੋ ਕੁਛ ਕੀਤਾ ਇਹ ਸਾਰਾ ਕੁਛ ਡੇਰੇ ਨੇ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ ਡੇਰੇ ਨੇ ਕਰਾਈ ਹੈ, ਜਦੋਂ ਉਹ ਗੱਲ ਇਹ ਮੰਨ ਰਹੇ ਹੈ ਤਾਂ ਸਾਨੂੰ ਇਹ ਇਸ ਕਰਕੇ ਸਾਡਾ ਵਿਸ਼ਵਾਸ ਜ਼ਰੂਰ ਵੱਧ ਜਾਂਦਾ ਵੀ ਜੇ ਪੰਜਾਬ ਪੁਲਿਸ ਕੋਲ ਆਉਂਦੀ ਹੈ
ਤਾਂ ਇਹ ਜ਼ਰੂਰ ਇਸ ਚੀਜ਼ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ। ਉਹ ਕਹਿ ਰਹੇ ਕੇਸ ਹੀ ਨਹੀਂ ਵਾਪਸ ਲੈ ਸਕਦੇ ਸੀ ਬੇਤੋ ਅਕਾਲੀ ਦਲ ਇਸ ਸਟੈਂਡ ਤੇ ਖੜਾ। ਇਹ ਦੇਖੋ ਅਸੀਂ ਨਹੀਂ ਅਕਾਲੀ ਦਲ ਸਟੈਂਡ ਤੇ ਨਹੀਂ ਖੜਾ ਹੈਗਾ। ਵਾਪਸ ਲੈਣ ਵਾਲੀ ਜਿਹੜੀ ਗੱਲ ਆ ਵਾਪਸ ਲੈ ਸਕਦੇ ਆ। ਦੇਖੋ ਅਕਾਲੀ ਦਲ ਸਟੈਂਡ ਤੇ ਨਹੀਂ ਖੜਾ ਹੈਗਾ। ਧਾਰਨੀ ਸਾਹਿਬ ਤੁਸੀਂ ਆਪੇ ਕਿਹਾ, ਹੁਣ ਤੁਸੀਂ ਬਦਲ ਜਾਂਦੇ ਆ। ਅਕਾਲੀ ਦਲ ਕਿਉਂ ਕਹਿ ਰਹੇ ਆ ਤੁਸੀਂ? ਕੌਣ ਕੌਣ? ਮੈਂ ਤੁਹਾਨੂੰ ਸੁਪਰੀਮ ਕੋਰਟ ਦੇ ਆਰਡਰਾਂ ਦੀ ਗੱਲ ਕਰ ਰਿਹਾ। ਤੇ ਫਿਰ ਉਹ ਤੁਹਾਡਾ ਜਜਮੈਂਟ ਜੋ ਸੁਪਰੀਮ ਕੋਰਟ ਦੀ ਜਜਮੈਂਟ ਤੁਹਾਨੂੰ ਸੂਟ ਕਰਦੀ ਹੈ ਨਾ ਉਹ? ਨਹੀਂ, ਸਾਨੂੰ ਕਿਉਂ ਸੂਟ ਕਰਦੀ ਹੈਗੀ? ਠੀਕ ਹੈ, ਦੇਖੋ ਜਿੰਨਾ ਚਿਰ ਸੀਬੀਆਈ ਕੋਲੇ ਰਿਹਾ ਮੈਨੂੰ ਨਹੀਂ ਲੱਗਦਾ ਵੀ ਉੱਥੋਂ ਸਾਨੂੰ ਇਨਸਾਫ ਮਿਲੂਗਾ, ਕਿਉਂਕਿ ਸੀਬੀਆਈ ਦਾ ਟਾਈਮ ਗੇਨ ਕਰਨਾ, ਐਂ ਟਾਈਮ ਨਿਕਲੀ ਜਾਣਾ। ਇਸ ਕਰਕੇ ਜੇ ਅੱਜ ਪੰਜਾਬ ਪੁਲਿਸ ਕੋਲ ਆਉਂਦੀ ਆ ਤਾਂ ਸਾਨੂੰ ਪੂਰੀ ਆਸ ਉਮੀਦ ਹੈ ਵੀ ਕਿਤੇ ਨਾ ਕਿਤੇ ਜਿਹੜੇ ਦੋਸ਼ੀ ਹੈ ਰਾਮ ਰਹੀਮ ਹੋ ਰਹੀ ਆ ਜਾਂ ਉਹਨਾਂ ਦੀ ਪੂਰੀ ਟੀਮ ਹੈ ਕਿ ਇੱਕ ਥਾਂ 'ਤੇ ਨਹੀਂ ਬੇਅਦਬੀ ਹੋਈ, ਸਾਰੇ ਥਾਂ 'ਤੇ ਜਦੋਂ ਪਤਾ ਹੈ ਵੀ ਆਪਾਂ ਨੂੰ ਰਾਮ ਰਹੀਮ ਨੇ ਕਰਾਈ ਹੈ ਜਾਂ ਉਹਦੀ ਟੀਮ ਨੇ ਕਰਾਈ ਹੈ, ਤਾਂ ਜੇ ਪੰਜਾਬ ਪੁਲਿਸ ਕੋਲ ਆਉਂਦਾ ਸਾਰਾ ਕੁਝ, ਪੰਜਾਬ ਪੁਲਿਸ ਮੰਨ ਰਹੀ ਹੈ ਵੀ ਇਹਨੇ ਕਰਾਈ ਹੈ। ਦੇਖੋ ਖੱਟੜਾ ਸਾਹਿਬ ਨੇ ਕਹਿਤਾ ਵੀ ਇਹ ਜਿਹੜੀ ਹੈਗੀ ਹੈ ਇਹਨਾਂ ਵੇਲੇ ਖੱਟੜਾ ਸਾਹਿਬ ਦੀ ਲੱਗੀ ਸੀ। ਦੇਖੋ ਉਹਨਾਂ ਨੇ ਵੀ ਕਹਿਤਾ, ਉਹਨਾਂ ਨੇ ਵੀ ਕਹਿਤਾ ਵੀ ਇਹ ਬੇਅਦਬੀ ਉਹਨਾਂ ਨੇ ਕਰਾਈ ਹੈ, ਮੌੜ ਬੰਬ ਬਲਾਸਟ ਉਹਨਾਂ ਨੇ ਕਰਾਇਆ। ਤਾਂ ਇਹ ਜਿਹੜੀ ਹੁਣ ਵਾਲੀ ਆ ਰਣਜੀਤ ਸਿੰਘ ਦੀ ਰਿਪੋਰਟ ਹੈ ਉਹਨਾਂ ਨੇ ਵੀ ਇਹ ਕਹਿਤਾ, ਤਾਂ ਹੁਣ ਗੱਲ ਤਾਂ ਪਿੱਛੇ ਕੋਈ ਰਹੀ ਨਹੀਂ। ਹੁਣ ਤਾਂ ਸਿਰਫ ਪੰਜਾਬ ਪੁਲਿਸ ਪੰਜਾਬ ਕੋਲ ਆਉਣ ਦੀ ਦੇਰ ਆ, ਜੇ ਆਉਂਦੀ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਕੈਪਟਨ ਸਾਹਿਬ ਇਹਨੂੰ ਜਾਂ ਜਿਹੜੀ ਸਾਡੀ ਪੰਜਾਬ ਦੀ ਪੁਲਿਸ ਹੈ ਇਹਨੂੰ ਦੇਰੀ ਕਰੂਗੀ, ਜ਼ਰੂਰ ਉਹਨੂੰ ਕਟਹਿਰੇ ਦੇ ਵਿੱਚ। ਗੋਰਾ ਜੀ ਇਹ ਮੰਨ ਲਿਆ ਵੀ ਕੈਪਟਨ ਸਾਹਿਬ ਦੀ ਜਿਹੜੀ ਸਾਰੀਆਂ ਸਟੇਟਮੈਂਟ ਹੈਗੀਆਂ ਅਸੀਂ ਉਹਨਾਂ 'ਤੇ ਵੀ ਯਕੀਨ ਕਰ ਲਈਏ, ਜੇ ਕੈਪਟਨ ਸਾਹਿਬ ਦੇ ਇਸ ਕਾਰਜਕਾਲ ਦੇ ਵਿੱਚ ਜਾਂਚ ਪੂਰੀ ਨਹੀਂ ਹੁੰਦੀ ਜਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਭਵਿੰਦਰ ਸਿੰਘ ਗੋਰਾ ਕੈਪਟਨ ਅਮਰਿੰਦਰ ਸਿੰਘ ਦਾ ਵੀ ਅਸਤੀਫਾ ਮੰਗਣਗੇ? ਦੇਖੋ ਜੇ ਅਸੀਂ ਜ਼ਰੂਰ ਮੰਗਾਂਗੇ, ਜਿਹੜਾ ਕੋਈ ਉੱਥੇ ਕਾਰਵਾਈ ਨਹੀਂ ਕਰੂਗਾ ਜੇ ਨਹੀਂ ਆਉਂਦੀ ਤਾਂ ਅਸੀਂ ਦੇਖੋ ਪਹਿਲਾਂ ਸਿੱਖ ਹੈ, ਅਸੀਂ ਸੱਚੇ ਸਿੱਖ ਹੈ, ਅਸੀਂ ਕਹਿੰਦੇ ਵੀ ਜੇ ਇਹ ਵੀ ਕੋਈ ਅਣਗਹਿਲੀ ਕਰੂਗਾ ਕਾਂਗਰਸ ਕਰਦੀ ਹੈ ਚਾਹੇ ਕੋਈ ਕਰਦਾ, ਅੱਜ ਤੱਕ ਅਕਾਲੀ ਦਲ ਨੇ ਤਾਂ ਇੱਕ ਵਾਰੀ ਹਜੇ ਕਿਹਾ ਵੀ ਨਹੀਂ ਵੀ ਉਹ ਦੋਸ਼ੀ ਹੈ ਜਾਂ ਉਹਨੇ ਇਹ ਕਰਾਇਆ ਸਾਰਾ ਕੁਝ, ਤਾਂ ਮੰਨਣ ਨੂੰ ਤਿਆਰ ਨਹੀਂ। ਅਸੀਂ ਇਹਨਾਂ ਤੋਂ ਆਸ ਕਿਵੇਂ ਲਾ ਸਕਦੇ ਹਾਂ ਜਾਂ ਸੀਬੀਆਈ ਤੋਂ ਅਸੀਂ ਕਿਵੇਂ ਇਹ ਰੱਖ ਸਕਦੇ ਵੀ ਸੀਬੀਆਈ ਕਰੂਗੀ? ਸਾਨੂੰ ਥੋੜ੍ਹੀ ਮੋਟੀ ਆਸ ਵੱਜਦੀ ਹੈ ਪੰਜਾਬ ਸਰਕਾਰ 'ਤੇ ਵੱਜਦੀ ਹੈ, ਪੰਜਾਬ ਪੁਲਿਸ 'ਤੇ ਵੱਜਦੀ, ਇਹ ਕਰਾ ਸਕਦੇ ਹੈ। ਜੇ ਇਹ ਵੀ ਅਣਗਹਿਲੀ ਵਰਤਣਗੇ ਤਾਂ ਫਿਰ ਅਸੀਂ ਸਾਰੇ ਸਿੱਖੋਂ ਵਿਰੋਧ ਕਰੂੰਗੀ। ਸਤਿੰਦਰ ਸਿੰਘ ਬੈਂਸ, ਲਾਸਟ ਕਮੈਂਟ ਤੁਹਾਡਾ, ਜਿਹੜਾ ਪਹਿਲਾ ਸਵਾਲ ਮੈਂ ਤੁਹਾਨੂੰ ਸ਼ੁਰੂ 'ਚ ਕੀਤਾ ਸੀ ਉਹੀ ਅਖੀਰ 'ਚ ਕਰ ਰਿਹਾ, ਭਰੋਸਾ ਕਿਹਨ 'ਤੇ ਕੀਤਾ ਜਾਵੇ? ਭਰੋਸਾ ਦੇਖੋ ਮੇਰੇ ਮੁਤਾਬਕ ਤਾਂ ਇਹ ਹੈ ਕਿ ਜਿਹੜੀ ਪੋਲੀਟੀਕਲ ਪਾਰਟੀ ਰੂਲਿੰਗ ਹੈ ਚਾਹੇ ਉਹ ਇਸ ਵਕਤ ਅਕਾਲੀ ਦਲ ਓਪੋਜੀਸ਼ਨ 'ਚ ਹੈ, ਇਹ ਦੋਨੋਂ ਪਾਰਟੀਆਂ ਜਿਹੜੀਆਂ ਇੱਕੋ ਮਕਸਦ ਨੂੰ ਲੈ ਕੇ ਚੱਲ ਰਹੀਆਂ ਕਿ ਕੇਸ ਨੂੰ ਰਫਾ ਦਫਾ ਕਿਵੇਂ ਕੀਤਾ ਜਾਵੇ। ਹੁਣ ਜਿਵੇਂ ਅਸੀਂ ਇਹਨਾਂ ਨੇ ਜ਼ਿਕਰ ਕੀਤਾ ਮੌੜ ਮੰਡੀ ਵਾਲੇ ਬਲਾਸਟ ਦਾ, ਹੁਣ ਮੌੜ ਮੰਡੀ ਦਾ ਬਲਾਸਟ ਦੀ ਵੀ ਐੱਸ ਆਈ ਟੀ ਜਿਹੜੀ ਪੰਜਾਬ ਸਰਕਾਰ ਨੇ ਬਣਾਈ ਹੋਈ ਹੈ, ਠੀਕ ਹੈ ਨਾ, ਅੱਜ ਤੱਕ ਉਹ ਕੇਸ ਨਹੀਂ ਸੋਲਵ ਹੋਇਆ ਕਿਉਂਕਿ ਉਹਦੀਆਂ ਤਾਰਾਂ ਵੀ ਡੇਰੇ ਤੱਕ ਪਹੁੰਚਦੀਆਂ। ਅਤੇ ਜੇ ਤੁਸੀਂ ਕਿਵੇਂ ਆਸ ਕਰ ਸਕਦੇ ਹੋ ਕਿ ਇੱਕ ਬਲਾਸਟ ਦਾ ਕੇਸ ਜਿਹੜਾ ਜਿਹਦਾ ਐਵੀਡੈਂਸ ਵੀ ਹੈਗਾ ਉਹਦੇ ਵਿੱਚ ਬੰਦੇ ਵੀ ਆਈਡੈਂਟੀਫਾਈ ਹੋ ਗਏ ਆ, ਉਹ ਅਰੈਸਟ ਨਹੀਂ ਹੋ ਪਾ ਰਹੇ ਜਾਂ ਉਹ ਬੰਦ ਉਹ ਡੇਰੇ ਦੇ ਅੱਗੇ ਜਿਹੜੀ ਚੇਨ ਆ ਉਹ ਅੱਗੇ ਨਹੀਂ ਚੱਲ ਰਹੀ, ਅਤੇ ਤੁਸੀਂ ਕਿਵੇਂ ਆਸ ਕਰ ਲਓਗੇ ਕਿ ਤੁਹਾਨੂੰ ਜਿਹੜੀ ਬੇਅਦਬੀ ਵਾਲੇ ਕੇਸਾਂ ਦੇ ਵਿੱਚ ਸਰਕਾਰ ਜਿਹੜੀ ਉਹ ਕੁੱਲ ਮਿਲਾ ਕੇ ਇਹ ਸਾਰੇ ਕੇਸਾਂ ਦੇ ਵਿੱਚ ਡੇਰੇ ਨੂੰ ਬਚਾਉਣਾ? ਬਿਲਕੁਲ, ਡੇਰੇ ਤੱਕ ਦੇਖੋ ਨਾ ਕਾਂਗਰਸ ਪਹੁੰਚਣਾ ਚਾਹੁੰਦੀ ਹੈ ਨਾ ਹੀ ਅਕਾਲੀ ਦਲ ਪਹੁੰਚਣਾ ਚਾਹੁੰਦਾ ਹੈ। ਉਹ ਸਿਰਫ ਥੱਲੇ ਇੱਕ ਛੋਟਾ ਜਿਹਾ ਘੁਮਾਈ ਜਾਂਦੇ ਆ ਵੀ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ, ਬੇਸਿਕ ਇਹੀ ਹੈਗਾ ਕਿ ਲਾਸਟ ਵਿੱਚ ਜਾ ਕੇ ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ, ਤੁਸੀਂ ਉੱਥੇ ਦੇਖੋ ਪਰੋਲ ਦਿਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਉੱਥੋਂ ਦੀ, ਠੀਕ ਹੈ ਨਾ। ਸੋ ਇਸ ਕਰਕੇ ਜਿਹੜੀ ਪੋਲੀਟੀਕਲ ਪਾਰਟੀਆਂ ਇਹ ਕੋਸ਼ਿਸ਼ ਕਰ ਰਹੀਆਂ ਕਿ ਡੇਰੇ ਦੇ ਜੜ ਤੱਕ ਨਾ ਪਹੁੰਚਿਆ ਜਾਵੇ, ਸਿਰਫ ਜਿਹੜੇ ਉਹਦੇ ਪੈਰਾਗੁਆਰਾ ਮਹਿੰਦਰਪਾਲ ਦਾ ਮਰਡਰ ਹੋਇਆ ਨਾਭਾ ਜੇਲ੍ਹ ਦੇ ਵਿੱਚ ਐਵੀਡੈਂਸ ਸੀਗਾ, ਉਹ ਕਿਉਂ ਹੋਇਆ, ਉਹਦੇ ਪਿੱਛੇ ਸਾਜਿਸ਼ ਕੀ ਸੀ, ਕਿਸੇ ਨੇ ਕੋਸ਼ਿਸ਼ ਕੀਤੀ ਕੱਢਣ ਦੀ? ਸੋ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਜੁੜੀਆਂ ਹੋਈਆਂ ਨੇ, ਆਪਾਂ ਇੱਕ ਨਾ ਕਹੀਏ ਵੀ ਆਹ ਹੋ ਗਿਆ, ਇਹ ਸਾਰਾ ਮਹਿੰਦਰਪਾਲ ਦਾ ਮਰਡਰ ਵੀ ਇਸ ਚੇਂਜ ਦਾ ਹੈ ਕਿ ਜਿਹੜੀ ਡੇਰੇ ਦੇ ਪੈਰੋਕਾਰਾਂ ਨੂੰ ਅੱਗੇ ਜਿਹੜੇ ਦੇ ਗੁਨਾਹ ਕਰ ਰਹੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸ਼ਸ਼ੀ ਕਾਂਤ ਜੀ, ਲਾਸਟ ਕਮੈਂਟ ਤੁਹਾਡੇ, ਡੇਰੇ ਨੂੰ ਬਚਾਉਣਾ ਹੀ ਮਕਸਦ ਹੈ? ਮਕਸਦ ਉਹੀ ਹੈਗਾ ਜਿਸ ਤਰ੍ਹਾਂ ਗੱਲ ਕੀਤੀ ਹੈ, ਚਾਹੇ ਮਹਿੰਦਰਪਾਲ ਦੀ ਗੱਲ ਹੈਗੀ ਹੈ ਅਤੇ ਹੋਰ ਵੀ ਗੱਲ ਕਰਾਂਗਾ ਜੇ ਮਹਿੰਦਰਪਾਲ ਦੇ ਇਨਵੈਸਟੀਗੇਸ਼ਨ ਦੀ ਗੱਲ ਹੈਗੀ, ਉਹ ਵੀ ਨਹੀਂ ਹੋ ਸਕਦੀ ਹੈ ਕਿਉਂਕਿ ਦੋ ਪੈਰਲਲ ਇਨਵੈਸਟੀਗੇਸ਼ਨ ਨਹੀਂ ਹੋ ਸਕਦੇ ਅਕਾਲੀ ਦਲ ਦੇ ਮੁਤਾਬਕ। ਗੱਲ ਮੁੱਕ ਗਈ। ਗੋਰਾ ਜੀ, ਤੁਹਾਨੂੰ ਵੀ ਐਵੇਂ ਲੱਗਦਾ ਕਿ ਇਹ ਸਰਕਾਰਾਂ ਡੇਰੇ ਨੂੰ ਬਚਾ ਰਹੀਆਂ, ਕੇਂਦਰ ਸਰਕਾਰ ਸੂਬਾ ਸਰਕਾਰ? ਦੇਖੋ ਕੇਂਦਰ ਸਰਕਾਰ ਤਾਂ ਕਲੀਅਰ ਹੀ ਹੋ ਗਈ, ਉਹਨਾਂ ਦਾ ਮਨਸਾ ਆਪਾਂ ਨੂੰ ਕਲੀਅਰ ਹੀ, ਉਹ ਤਾਂ ਬਚਾ ਰਹੀ ਹੈ। ਦੇਖੋ ਉਹਦੇ ਚ ਤਾਂ ਹਰਿਆਣਾ ਗਵਰਨਮੈਂਟ ਹੀ ਬਚਾ ਰਹੀ ਹੈ, ਉਹ ਵੀ ਬਚਾ ਰਹੀ ਹੈ। ਅੱਛਾ, ਪੰਜਾਬ ਗਵਰਨਮੈਂਟ, ਪੰਜਾਬ ਗਵਰਨਮੈਂਟ ਆ ਸਾਨੂੰ ਜਿਹੜੀ ਹੈਗੀ ਕਾਂਗਰਸ ਗਵਰਨਮੈਂਟ ਤੇ ਆ ਜਾਂ ਉੱਥੇ ਆ, ਕਿਉਂਕਿ ਇਹਨਾਂ ਨੇ ਜਿਹੜਾ ਖੱਟੜਾ ਸਾਹਿਬ ਦੀ ਰਿਪੋਰਟ ਨੇ ਜਿਹੜੇ ਇਹ ਮੌੜ ਬੰਬ ਬਲਾਸਟ ਦੀ ਗੱਲ ਕਰ ਰਹੇ ਹੈ, ਉਹਨਾਂ ਦੇ ਵਿੱਚ ਜਿਹੜੇ ਅਮਰੀਕ ਸਿੰਘ ਹੋ ਰਹੀ ਹੈ ਉਹਨਾਂ ਨੂੰ ਨਾਮਜ਼ਦ ਇਹਨਾਂ ਨੇ ਕੀਤਾ, ਪਰ ਉਹ ਹੁਣ ਭੱਜੇ ਹੋਏ ਆ, ਫਰਾਰ ਹੈ, ਕਿਉਂਕਿ ਇਹਨਾਂ ਨੇ ਟੀਮਾਂ ਬਣਾਈਆਂ ਕਾਫੀ ਵਾਰ, ਇਹਨਾਂ ਨੇ ਖੱਟੜਾ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਹੈ ਤੇ ਉਹਨਾਂ ਨੇ ਟੀਮਾਂ ਨੂੰ ਰੈਸਟ ਕਰਨ ਵਾਸਤੇ ਵੀ ਭੇਜਿਆ। ਇਸ ਮਾਮਲੇ ਦੇ ਗੁਨਾਹਗਾਰ ਹੀ ਨਹੀਂ ਫੜੇ ਜਾ ਰਹੇ ਗੋਰਾ ਜੀ, ਨਾ ਮੋੜ ਮੰਡੀ ਦੇ ਫੜੇ ਜਾ ਰਹੇ ਆ, ਨਾ ਜਿਹੜੇ ਪੰਚਕੂਲਾ ਹਿੰਸਾ ਮਾਮਲੇ